सो ਆਪਾਂ ਸਟਾਰਟ ਕਰਦੇ ਹਾਂ। ਸੋ ਜਿਹੜਾ ਟੌਪਿਕ ਹੈ ਉਹ ਕੀ ਹੈ? ਦ ਕੋਰਲ ਰੀਫ ਆਫ ਅਗਨੀ ਆਈਲੈਂਡ। ਤੇ ਸਾਡੇ ਕੋਲ ਜਿਹੜੇ ਕੁਐਸਚਨਸ ਹੈ ਉਹ ਹੈ ਲਿਸਟ ਆਫ ਹੈਡਿੰਗਸ, ਠੀਕ ਹੈ ਇਹ ਸਾਰੇ। ਦੈਨ ਆਪਾਂ ਕੋ 4 MCQ ਹੈ 10th 11th 12th ਤੇ 13th। ਆਪਾਂ ਪਹਿਲਾਂ MCQs ਚੈੱਕ ਕਰ ਲੈਂਦੇ ਹਾਂ ਆਪਾਂ ਕਿ ਲੱਭਣਾ ਕੀ ਹੈ। What proportion of poor households get all their income from reef products? So basically ਜਿਹੜੇ ਗਰੀਬ ਲੋਕ ਹੈ ਉਹਨਾਂ ਨੂੰ ਕਿੰਨੀ ਜਿਹੜੀ ਇਨਕਮ ਹੈ ਉਹ ਰੀਫ ਪ੍ਰੋਡਕਟਸ ਤੋਂ ਮਿਲਦੀ ਹੈ, ਇਹ ਪਰਸੈਂਟੇਜ। ਸੌਖਾ ਹੋਏਗਾ ਕੁਐਸਚਨ। ਕੈਟ ਮੂਡਸਲ ਫਿਸ਼ਿੰਗ। ਸੋ ਆਪਾਂ ਕੋਈ ਆ ਖਾਸ ਵਰਡ ਹੈ ਕੈਟ ਮੂਡਸਲ ਫਿਸ਼ਿੰਗ, ਇਹ ਆਪਾਂ ਚੈੱਕ ਕਰਾਂਗੇ ਕਿੱਥੇ ਹੈ, ਇਹ ਕੀ ਹੈ ਮਤਲਬ ਇਹਦਾ। What characteristics of present day islanders do the writer describe? ਇੱਥੇ ਆਪਾਂ ਧਿਆਨ ਜਿਹੜਾ ਰੱਖਣਾ ਹੈ ਉਹ ਕੀ ਹੈ? ਪ੍ਰੈਜ਼ੈਂਟ ਡੇ ਆਈਲੈਂਡਰਸ ਦੇ ਕਰੈਕਟਰਿਸਟਿਕਸ ਨੂੰ ਆਪਾਂ ਡਿਸਕ੍ਰਾਈਬ ਕਰਨਾ ਹੈ, ਮਤਲਬ ਰਾਈਟਰਸ ਨੇ ਕੀ ਡਿਸਕ੍ਰਾਈਬ ਕੀਤਾ ਹੈ ਪ੍ਰੈਜ਼ੈਂਟ ਡੇ ਆਈਲੈਂਡਰਸ। ਠੀਕ ਹੈ ਜੀ, ਕਲੀਅਰ ਹੋ ਰਿਹਾ? ਠੀਕ ਹੈ, ਨੈਕਸਟ ਹੈ Yes, sir. what do writers say about the system for using the reef on Agatti? So what do the writers say about the system for using the reef on Agatti? ठीक है, सो आप ये सारे आंसर्स चेक करने किए। सो इनकम ए परसेंटेज आप चेक करिए कितने, लेट्स सी लिखा 90%, बट इतने इनकम नहीं है। पुअर फैमिलीज दिस कंट्रीब्यूट्स मच एज 90% ऑफ प्रोटीन दे कंज्यूम। फूड इंक्लूड डिफरेंट टाइप ऑफ फिशेस, ऑक्टोपस, मोलकुल। एंड द केस ऑफ पुअर फैमिलीज ए ता प्रोटीन की गल हो रही है, आपां कादी गल करनी सी इनकम। 20% ऑफ द हाउसहोल्ड ऑन अगदी रिपोर्ट lagoon fishing or seeing making 20% go away collection as their main occupation. Occupation ਕੀ ਹੁੰਦਾ ਹੈ ਦੱਸੋ? occupation ਕੀ ਹੁੰਦਾ ਹੈ? Sir, ਕੰਮ ਇਹ ਕਿਹਨੇ ਦਿੱਤਾ ਆਨਸਰ? Sir, ਪ੍ਰਭਜੋਤ। ਸੋ ਬੇਸਿਕਲੀ ਆਕੂਪੇਸ਼ਨ ਤੋਂ ਆਪਾਂ ਇਨਕਮ ਜਨਰੇਟ ਕਰਦੇ ਹਾਂ। ਸੋ 20% ਹੈ ਨਾ ਜਿਹੜੇ ਹਾਊਸ ਹੋਲਡਸ ਅਗਨੀ ਅਰਾਗਤੀ ਰਿਪੋਰਟ ਲਗੂਨ, ਸੋ ਔਨ ਅਗਾਤੀ ਇਹ ਰਿਪੋਰਟ ਕਰਦੇ ਕਿ ਲਗੂਨ ਫਿਸ਼ਿੰਗ ਇਹ ਵਾਲੀ ਇਹਨੇ ਦਾ ਮੇਨ ਆਕੂਪੇਸ਼ਨ ਹੈ। ਫॉर ਪੂਅਰ ਹਾਊਸ ਹੋਲਡਸ ਦ ਡਾਇਰੈਕਟ ਕੰਟਰੀਬਿਊਸ਼ਨ ਆਫ ਦ ਰੀਫ ਟੂ देयर ਫਾਈਨੈਂਸ਼ੀਅਲ ਰਿਸੋਰਸਿਸ ਇਜ਼ ਸਿਗਨੀਫਿਕੈਂਟ। ਓਕੇ, ਰੀਫ ਦੀ ਗੱਲ ਇੱਥੇ ਹੋਈ ਹੈ। 12% of poor households are completely dependent on reef for their household income, while 59% of poor households rely on the reef for 70% of their household income, and the remaining 29 for 50% of their household income. So 12% totally dependent है, 70% है ਜਿਹੜੇ, while 59% of poor household, 59% of rely on 70%, sorry 59% ਹੈ ਜਿਹੜੇ ਇਹ 70% ਰਿਲਾਈ ਕਰਦੇ ਆ, 12% ਤਾਂ 100% ਉੱਤੇ ਡਿਪੈਂਡੈਂਟ ਹੈ। ਠੀਕ ਹੈ, ਤੇ ਬਾਕੀ ਜਿਹੜੇ 29% ਰਹਿ ਗਏ ਮੋਸਟ ਲਾਈਕਲੀ ਮੇਬੀ, ਐਂਡ ਦ ਰਿਮੇਨਿੰਗ 29% ਫॉर 50% ਆਫ देयर ਹਾਊਸਹੋਲਡ ਇਨਕਮ। ਸੋ ਬਾਕੀ 29% ਹੈ ਜਿਹੜੇ ਉਹ 50% ਹੈ। ਸੋ somehow, so what proportion of poor household income get all their income from reef products? all their income, ਮੈਨੂੰ ਦੱਸੋ ਕੀ ਆਨਸਰ ਟਿਕ ਕਰੀਏ? 12%, 59% ਕੇ 29%? वेरी गुड। सो आंसर कितना आ गया? 12%। सो आंसर क्या आ गया? ए। मोनिका क्वेश्चन पढ़ के दसो की मीनिंग है? सर की व्हाट प्रोपोर्शन ऑफ पुअर हाउसहोल्ड, ਜਿਹੜੇ पुअर हाउसहोल्ड ਆ ਉਹ मतलब सारी इनकम ਦਾ ਰੀਫ ਪ੍ਰੋਡਕਟ ਤੋਂ ਕਿੰਨਾ ਪ੍ਰਾਪਤ ਕਰਦੇ ਆ, ਹਨਾ? ਨਾ, ਗਲਤ ਹੈ, ਐਦਾਂ ਨਹੀਂ। ਕੌਣ ਦੱਸੇਗਾ? ਕਰਨ, ਤੁਸੀਂ ਦੱਸੋ ਕੀ ਮੀਨਿੰਗ ਹੈ ਇਹਦਾ ਕੁਐਸਚਨ ਦਾ? ਮਿਸਟਰ ਕਰਨ। हेलो सर। हाँ जी, मैं ਤੁਹਾਨੂੰ ਕੁਐਸਚਨ ਪੁੱਛ ਰਿਹਾ। What proportion of poor household get all their income? Sir, poor household ਦੀ proportion ਦੱਸਣੀ ਆ get all the income from
ਜਿਨ੍ਹਾਂ ਨੇ ਸਾਰੀ ਇਨਕਮ ਆਪਣੀ ਰੀਫ ਪ੍ਰੋਡਕਸ਼ਨ ਤੋਂ ਲਈ ਆ। ਗੁੱਡ। ਸੋ ਆਪਾਂ ਉਹ ਪ੍ਰੋਪੋਰਸ਼ਨ ਦੱਸਣਾ ਹੈ ਜਿਨ੍ਹਾਂ ਦੀ ਸਾਰੀ ਇਨਕਮ ਰੀਫ ਤੋਂ ਆਉਂਦੀ ਹੈ। ਸੋ 12% ਆਫ ਪੂਅਰ ਹਾਊਸਹੋਲਡ ਹੈ ਉਹ ਕੰਪਲੀਟਲੀ ਮਤਲਬ ਟੋਟਲੀ ਕਿਤੇ ਡਿਪੈਂਡ ਹੈ ਰੀਫ ਤੇ। ਬਾਕੀ ਸੋ ਕਿੰਨੇ ਪਰਸੈਂਟ? ਸਰ 12%। ਤੇ ਬਾਕੀ 59% 70% ਡਿਪੈਂਡ ਹੈ ਤੇ 29% 50% ਆਪਣੀ ਇਨਕਮ ਉਹ ਤੋਂ ਲੈਂਦੇ ਆ। ਸੋ ਬਟ ਸਾਨੂੰ ਕੁਐਸਚਨ ਤਾਂ ਟੋਟਲ ਦਾ ਪੁੱਛਿਆ ਨਾ, ਇਸ ਕਰਕੇ ਆਨਸਰ ਕੀ ਆਏਗਾ? 12%। 12% ਏ। ਠੀਕ ਹੈ ਜੀ। ਕੈਟ ਮੋਡ ਸੈਲ ਫਿਸ਼ਿੰਗ, ਜੇ ਤਾਂ ਇੱਥੇ ਕਿਤੇ ਮਿਲ ਗਿਆ ਠੀਕ ਹੈ ਜੀ, ਨਹੀਂ ਤਾਂ ਆਪਾਂ ਸਰ ਉਹ ਦੇਖੋ each second line second ਸਮਾਂ such as the fishing practice known as okay. It involves simple locally available tools and equipments. ਇਹਦੇ ਵਿੱਚ simple ਤੇ locally available tools ਤੇ equipments ਹੁੰਦੇ ਆ, some of which can be used throughout a boat, ਜੋ ਕਿ without a boat, sorry, so which can be used without a boat, ਜੋ ਕੋਈ boat ਤੋਂ ਬਿਨਾ use ਕੀਤੇ ਜਾ ਸਕਦੇ, such as fishing practices known as cat mode cell। ਠੀਕ ਹੈ ਉਹ ਕਹਿੰਦਾ ਇਹ 'ਚ ਰੀਫ ਦੇ ਵਿੱਚ ਇਨਵੈਸਟਮੈਂਟ, ਮਿਨੀਮਮ ਇਨਵੈਸਟਮੈਂਟ ਦੀ ਲੋੜ ਪੈਂਦੀ ਹੈ ਐਕਸਪਲੋਰ ਕਰਨ ਲਈ ਇਹਨੂੰ। ਠੀਕ ਹੈ ਜੀ। ਕੁਛ ਉਹ 'ਚ ਫਿਸ਼ਿੰਗ ਪ੍ਰੈਕਟਿਸਿਸ ਆਪਾਂ ਯੂਜ਼ ਕਰ ਸਕਦੇ ਹਾਂ ਜਿਵੇਂ ਕੈਟ ਮੋਡ ਸੈਲ, ਤੇ ਇਹਦੇ ਵਿੱਚ ਕੁਛ ਲੋਕਲੀ ਅਵੇਲੇਬਲ ਟੂਲਸ ਦੀ ਲੋੜ ਪੈਂਦੀ ਹੈ ਤੇ ਇਹਦੇ ਵਿੱਚ ਬੋਟ ਦੀ ਵੀ ਜ਼ਰੂਰਤ ਪੈਂਦੀ ਹੈ ਕਿ ਨਹੀਂ ਪੈਂਦੀ? ਨਹੀਂ ਪੈਂਦੀ। ਚਲੋ ਦੇਖ ਲੈਂਦੇ ਦਾ ਆਨਸਰ। ਕੈਟ ਮੋਡ ਸੈਲ ਫਿਸ਼ਿੰਗ ਇਜ਼ ਏ ਸੀਜ਼ਨਲ ਐਕਟੀਵਿਟੀ। ਬੰਦਨਾ ਤੁਹਾਨੂੰ ਮਾਈਕ ਬੰਦ ਕਰਨਾ ਪਏਗਾ ਤੁਹਾਨੂੰ। is a commercial activity, requires little investment, requires use of a rowing boat ਦੀ ਤਾਂ ਲੋੜ ਹੀ ਨਹੀਂ ਹੈ। ਹਾਂਜੀ ਬਿਲਕੁਲ, ਤੁਸੀਂ ਬੰਦਨਾ ਨੇ ਆਨਸਰ ਦਿੱਤਾ ਸੀ। ਦੱਸੋ ਬੰਦਨਾ ਕੀ ਆਨਸਰ ਹੈ? ਸੀ। ਬਿਲਕੁਲ ਸਾਡਾ ਆਨਸਰ ਸੀ ਹੋ ਜਾਏਗਾ। ਇਹ ਕਿਹਨੂੰ ਸਮਝ ਆਉਂਦਾ ਹੈ? ਉਹ ਸੌਰੀ ਕਿਹਨੂੰ ਸਮਝ ਆਉਂਦਾ ਹੈ? ਪੈਰਾਗ੍ਰਾਫ ਦਿਖਾਈਓ ਇੱਕ ਵਾਰੀ। ਲਓ ਜੀ ਪੈਰਾਗ੍ਰਾਫ ਦੇਖੋ। The investment required to exploit the reef is minimal। ਜਿਹੜੀ ਇਨਵੈਸਟਮੈਂਟ ਹੈ ਉਹ ਬਹੁਤ ਹੀ ਘੱਟ ਹੈ ਜਿਹੜੀ ਚਾਹੀਦੀ ਹੈ। ਇਟ ਇਨਵੋਲਵਸ ਮਤਲਬ ਇਹ ਇਨਵੈਸਟਮੈਂਟ ਦੀ ਗੱਲ ਕਰ ਰਹੇ ਹੋ, ਕੀ ਪੈਸਾ ਇਨਵੋਲਵਡ ਹੈ, ਕੀ ਇਨਵੋਲਵਡ ਹੁੰਦਾ। ਲੋਕਲੀ ਅਵੇਲੇਬਲ ਟੂਲਸ ਇਕਵਿਪਮੈਂਟਸ, ਤੇ ਉਹਦੇ ਲਈ ਜਿਹਦੇ ਵਿੱਚ ਬੋਰਡ ਦੀ ਵੀ ਜ਼ਰੂਰਤ ਨਹੀਂ ਹੈ। ਇਹ ਫਿਸ਼ਿੰਗ ਪ੍ਰੈਕਟਿਸਿਸ ਨੂੰ ਕੀ ਕਿਹਾ ਜਾਂਦਾ ਹੈ? ਕੈਟ ਮੋਡ ਸੈਲ। ਲੱਗ ਗਿਆ ਪਤਾ ਸਰ। ਨੈਕਸਟ ਕੁਐਸਚਨ। ਪ੍ਰੈਜ਼ੈਂਟ ਡੇ ਆਈਲੈਂਡਰਸ ਨੂੰ ਕਿੱਦਾਂ ਡਿਸਕ੍ਰਾਈਬ ਕੀਤਾ, ਕਿਹੜੀ ਕਰੈਕਟਰਿਸਟਿਕਸ ਹੈ ਇਹ? ਆਪਾਂ what do writers say about system using the reef Agatti? ਇਹ ਬਾਅਦ ਚ ਦੇਖਦੇ ਹਾਂ ਕਿਉਂਕਿ ਪ੍ਰੈਜ਼ੈਂਟ ਡੇ ਆਈਲੈਂਡਸ ਲੱਭਣੇ ਪੈਣੇ। ਸੋ ਆਪਾਂ ਥੋੜਾ ਜਿਹਾ ਇੱਥੇ ਸ਼ਿਫਟ ਕਰਦੇ ਹਾਂ। ਅੱਜ ਉਹ ਨਹੀਂ ਹੈਗੇ ਮੈਡਮ ਵਰਸ਼ਾ ਵੀ ਨਹੀਂ ਹੈ, ਤੇ ਉਹਦੀ ਭੈਣ ਕੀ ਉਹਦਾ ਨਾਂ? ਜਸਮੀਤ ਨਹੀਂ ਹੈਗੇ। ਉਹ ਕਹਿੰਦੇ ਸੀ ਕਿ ਲਿਸਟ ਆਫ ਹੈਡਿੰਗ ਕਰਨੇ। ਚਲੋ ਆਪਾਂ ਦੇਖਦੇ ਹਾਂ, ਫਿਰ ਲਿਸਟ ਆਫ ਹੈਡਿੰਗ ਨੂੰ ਚੈੱਕ ਕਰਦੇ ਹਾਂ। ਫਸਟ ਪੈਰਾਗ੍ਰਾਫ ਹੈ, Agatti is one of the Lakshadweep's islands of the southwest coast of India। ਠੀਕ ਹੈ ਜੀ। Agatti ਹੈ ਇਹ ਲਕਸ਼ਦੀਪ ਆਈਲੈਂਡ ਦੇ ਵਿੱਚੋਂ ਇੱਕ ਹੈ, ਸਾਊਥ ਵੈਸਟ ਆਫ ਇੰਡੀਆ। These islands are surrounded by lagoons and coral reefs। ਇਹਦੇ ਆਲੇ ਦੁਆਲੇ lagoons ਹੈ ਤੇ coral reefs ਹੈ which are in turn surrounded by the open ocean। ਫਿਰ open ocean ਆ ਜਾਂਦਾ ਹੈ। Coral reef which are formed from the skeletons of minute sea creatures। coral reef ਜੋ ਕਿ ਬੇਸਿਕਲੀ ਹੱਡੀਆਂ ਹੁੰਦੀਆਂ ਛੋਟੇ ਕ੍ਰੀਏਚਰਸ ਦੀਆਂ, ਉਹ ਤੋਂ ਬਣਦੇ। give shelter to the variety of plants and animals। ਇਹ ਬਹੁਤ ਸਾਰੇ variety of plants and animals ਨੂੰ shelter ਦਿੰਦਾ ਹੈ। and therefore have the potential to provide a stream of diverse benefits to the inhabitants of Agatti Island। ਇਸ ਕਰਕੇ ਉਹ ਕਾਫੀ ਸਾਰੀ ਡਿਵਰਸ ਬੈਨੀਫਿਟਸ ਦਿੰਦਾ ਹੈ ਅਗਾਤੀ ਆਈਲੈਂਡਸ ਦੇ ਰਹਿਣ ਵਾਲਿਆਂ ਨੂੰ। ਦਿਸ ਇਜ਼ ਵਾਟ ਇਟ ਇਜ਼। ਠੀਕ ਹੈ ਜੀ। ਇੱਥੇ ਉੱਥੇ ਕੁਐਸਚਨਸ ਵੈਸੇ ਇੱਥੇ ਵੀ ਹੈਗੇ, ਬਟ ਮੈਂ ਕੁਐਸਚਨਸ ਇੱਧਰ ਸਾਈਡ ਤੇ ਵੀ ਕੀਤੇ ਹੋਏ। ਸੋ ਇਹਨਾਂ 'ਚੋਂ ਦੱਸੋ ਕੀ ਆਨਸਰ ਹੈ ਜੀ? ਆਈਲੈਂਡ ਲੈਜੈਂਡਸ, ਰਿਸੋਰਸਿਸ ਆਫ
ਐਕਸਚੇਂਜ CO ਸੌਰੀ ਇੱਥੇ ਕੋਈ ਗੜਬੜ ਹੋ ਗਈ ਹੈ, CO ਇੱਥੇ ਨਹੀਂ ਹੈਗਾ। ਸੋ ਕੁਛ ਵਰਡਸ ਇੱਧਰ, ਸੋ ਇੱਥੇ ਹੋਣਾ ਕੰਪਲੀਸ਼ਨ, ਇੱਥੇ ਹੋਣਾ ਦਾ, ਇੱਥੇ ਇਹ ਕੱਟ ਕੇ ਇੱਥੇ ਆਉਣਾ ਅਗਾਤੀ, ਇੱਥੇ ਆ ਜਾਣਾ ਰਾਈਜ਼ਿੰਗ ਸੋਸ਼ਲ, ਇੱਥੇ ਉਹਦੀ ਜਗ੍ਹਾ ਇੱਥੇ ਆਉਣਾ ਹਾਈ सोशल। समझ पा रहे हो कि नहीं? हाँ जी सर। तो ये पे आप ऊपर इतो कर लेंगे, इतने भी इतनी है, इतने भी इतनी है, एक ही गड़बड़ हो गई। चलो कोई नहीं, देख लेने। चलो आंसर तो की है, रिसोर्सेज टू एक्सचेंज, बस इतना तक ही है। एक्सचेंज की गल तो नहीं हुई, लेजेंड्स की गल नहीं हुई, कंपटीशन इन फिशिंग राइट्स नहीं हुई, द लो कॉस्ट ऑफ इक्विपमेंट की गल नहीं हुई, अगति फेवरेबल लोकेशंस की गल नहीं हुई, राइजिंग इनकम लेवल, द सोशल नेचर ऑफ रीफ ऑक्यूपेशंस, सोशल नेचर, रिसोर्सेज फॉर आइलैंडर्स ओन यूज, हाई लेवल ऑफ एक्सपर्टीज, अल्टरनेटिव सोर्स ऑफ एम्प्लॉयमेंट की गल नहीं हुई। ठीक है, वैसे इत्थे जिहड़ा इंपॉर्टेंट वर्ड है की है एम्प्लॉयमेंट, इत्थे जिहड़ा की है लो कॉस्ट, इत्थे की है एक्सचेंज, इत्थे की है लेजेंड्स, इत्थे की है कंपटीशन इन फिशिंग राइट्स, इत्थे है अगतिस फेवरेबल लोकेशन, इत्थे की है इनकम, इत्थे की है सोशल नेचर ऑफ द ऑक्यूपेशंस, मतलब काम जिहड़ा हुंदा ओहदी सोशल नेचर, सोर्सेज ऑफ आइलैंड्स ओन यूज, एक कादे लई है अपने यूज के लिए, हाई लेवल ऑफ एक्सपर्टीज की गल हो रही है, इतने एम्प्लॉयमेंट है, रिसोर्सेज फॉर अर्निंग मनी, सो इतने बेसिकली कादी गल हो रही है अर्निंग दी, सोशल राइट्स एंड ऑब्लीगेशंस, राइट्स एंड ऑब्लीगेशंस, ये तो तुहानू पता राइट्स की हुंदे है, हक ते ऑब्लीगेशंस की हुंदी है जिम्मेदारियां ड्यूटीज। इन्हां चों की आंसर लग रहा है? सो जो मैनूं आंसर देगा वो है करण। सर पैराग्राफ देखना सीगा सर, पैराग्राफ देखना सी, पैराग्राफ देखो। आइलैंड सर, आइलैंड की गल कीती है सर, of this India, these islands are surrounded by cones which are formed by give shelter to variety of plants। सर आइलैंड वाला लगता है सर, केड़ा आंसर? एक सर अगाटीज फेवरेट लोकेशन, फेवरेबल लोकेशन वाला, और कोई ऑप्शन? क्योंकि सर आइलैंड सर इनकम की गल भी नहीं की उन्होंने, सोशल नेचर की भी नहीं गल की, जे आप चेक करिए ऑब्लीगेशंस की गल नहीं हुई, ठीक है, मनी की गल नहीं हुई, अर्निंग मनी की गल नहीं हुई, एम्प्लॉयमेंट की गल नहीं हुई, एक्सपर्टीज की गल नहीं हुई, रिसोर्सेज फॉर आइलैंड्स ओन यूज, अपने यूज के लिए रिसोर्सेज यूज करते, इदां की गल नहीं हुई, सोशल नेचर की गल नहीं हुई, इनकम लेवल नहीं होया, फेवरेबल लोकेशन लो कॉस्ट की गल नहीं हुई, फिशिंग राइट्स की गल नहीं हुई, एक्सचेंज की गल नहीं हुई, तो लेजेंड्स की गल नहीं हुई, लेजेंड्स की नहीं हुई। सो ठीक है, सो आंसर फेवरेबल ऑप्शन, फेवरेबल लोकेशन हो सकता है। ਉਹਦਾ ਰੀਜ਼ਨ ਕੀ ਹੈ? ਇੰਡੀਆ ਸਰ ਸੀਗੀ ਉਹਨਾਂ ਦੀ ਲੋਕੇਸ਼ਨ ਜਿੱਥੇ ਉਹ ਕਰਦੇ ਸੀਗੇ। ਸੋ ਬੇਸਿਕਲੀ ਇੱਥੇ ਅਗਾਤੀ ਜਿਹੜਾ ਆਈਲੈਂਡ ਹੈ ਉਹਦੇ ਬਾਰੇ ਦੱਸਿਆ ਹੈ ਕਿ ਇਹ ਕਿੱਥੇ ਹੈ ਤੇ ਇਹ ਕਾਹਦਾ ਬਣਿਆ ਹੋਇਆ ਹੈ। ਸੋ ਇਹ ਸਰਾਊਂਡਡ ਬਾਈ ਉਹਦੇ ਆਲੇ ਦੁਆਲੇ ਕੀ ਹੈ ਤੇ ਇਹ ਕਾਹਦਾ ਬਣਿਆ ਹੋਇਆ, ਸਕੈਲਟਨਸ ਦਾ ਬਣਿਆ ਹੋਇਆ, ਬੇਸਿਕਲੀ ਕ੍ਰੀਏਚਰਸ ਦਾ ਉੱਥੇ ਇਹ ਸਭ ਕੁਛ ਹੈ ਤੇ ਉਹਦੇ ਕਾਫੀ ਸਾਰੇ ਬੈਨੀਫਿਟਸ ਮਿਲਦੇ ਆ ਅਗਾਤੀ ਆਈਲੈਂਡਸ ਨੂੰ। therefore have the potential, वो को potential है, potential मतलब वो काफी सारे benefits दे सकता है, potential का मतलब क्या होता है? काबिलियत है। ठीक है, next in the first place, पहली जगह ते the reef provide food and other products for consumption of the islanders themselves। in the first place, सब तो पहला the reef provide food and other products for consumption of the islanders themselves। सिर्फ जब आप यही पढ़िए फूड इंक्लूड डिफरेंट टाइप्स ऑफ, अच्छा इस बात से दसिया फूड की है, ये है 90% प्रोटीन कंज्यूम करते हैं ये तो, फॉर एग्जांपल मनी corf की is shell known locally as Versi is commodity made into a paste and used for home remedy to treat chitis in the eye, कुछ होएगा अखां दे विच ओनू
ਯੂਜ਼ ਕਰਦੇ। ਸੋ ਬੇਸਿਕਲੀ ਇਹਦਾ ਮੈਨੂੰ ਆਨਸਰ ਦੇਣਾ ਹੈ ਤੁਹਾਡੇ ਵਿੱਚੋਂ, ਤੁਸੀਂ ਦਵੋਗੇ ਮੋਨਿਕਾ ਜੀ, ਤੁਸੀਂ ਦਿਓ ਆਨਸਰ, ਇਹਨਾਂ ਚੋਂ ਕਿਹੜਾ ਆਨਸਰ ਹੈ? रिसोर्सेज वाला, ਕਿਹੜਾ? resources for islanders own use। ਵੈਰੀ ਗੁੱਡ, ਬਿਲਕੁਲ ਸੋਸ਼ਲ ਨੇਚਰ ਵਾਲਾ ਨਹੀਂ ਹੈ ਇਹਦੇ ਵਿੱਚ ਤੇ ਨਾ ਹੀ ਆ ਵਾਲਾ। ਠੀਕ ਹੈ, ਰਿਸੋਰਸਿਸ ਫॉर ਆਈਲੈਂਡਸ ਓਨ ਯੂਜ਼, ਬਿਲਕੁਲ ਇਹ ਆਨਸਰ ਹੈ, ਇਹ ਵੀ ਆਪਾਂ ਯੂਜ਼ ਕਰ ਲਿਆ। 8th, ਇਹ ਕਿਉਂ ਹੈ ਭਲਾ? ਕੀਤੀ ਹੋਈ ਆ ਸੋਰਸਿਸ ਵਗੈਰਾ ਦੀ। ਆਪਣੇ ਲਈ ਉਹ ਯੂਜ਼ ਕਰਦੇ ਇੱਥੇ। ਹਾਂਜੀ ਓਕੇ, ਇਨ ਐਡੀਸ਼ਨ, ਸੋ ਇੱਕ ਤਾਂ ਆਪਣੇ ਲਈ ਯੂਜ਼ ਕਰਦੇ, ਇਨ ਐਡੀਸ਼ਨ ਉਸ ਤੋਂ ਇਲਾਵਾ ਦ ਰੀਫ ਕੰਟਰੀਬਿਊਟਸ ਟੂ ਇਨਕਮ ਜਨਰੇਸ਼ਨ। ਠੀਕ ਹੈ ਜੀ, ਸੋ ਇੱਥੇ ਸਾਡਾ ਕੀ ਆ ਗਿਆ, ਇੱਕ ਇਹ ਤੋਂ ਬਾਅਦ ਫਿਰ ਸਾਰਾ ਕੁਝ ਦੱਸਿਆ ਉਹ ਕਿੰਨੀ ਇਨਕਮ ਕਿਤੋਂ ਪ੍ਰਾਪਤ ਕਰਦੇ ਆ। 20% ਇੱਥੋਂ ਕਰਦੇ ਆ, ਬਟ ਪੂਰ ਹਾਊਸ ਹੋਲਡ ਦੇ ਲਈ ਇੰਨੀ ਇੱਥੋਂ ਹੈ, ਇੰਨੀ ਇੱਥੋਂ ਹੈ, ਇੰਨੀ ਇੱਥੋਂ ਹੈ, ਇੰਨੀ ਇੱਥੋਂ ਹੈ। ਇਹਦਾ ਹੁਣੇ ਪੜ੍ਹਿਆ ਆਪਾਂ। ਇਹਦਾ ਆਨਸਰ ਦਊਗੇ ਜੀ ਮਿਸਟਰ ਸੁਖਦੀਪ ਸਿੰਘ। ਕੀ ਆਨਸਰ ਹੈ ਜੀ ਇਹਦਾ? ਸਰ ਇੱਕ ਵਾਰੀ ਦੁਬਾਰਾ ਕਰਿਓ। ਲਓ ਜੀ, ਸੀ ਪੈਰਾਗ੍ਰਾਫ ਹੈ। ਸਰ ਆਪਸ਼ਨ ਕਰਿਓ। ਆਪਸ਼ਨ ਸਰ ਰਿਸੋਰਸਿਸ ਫॉर अर्निंग ਮਨੀ। ਰਿਸੋਰਸਿਸ ਫॉर अर्निंग ਮਨੀ, ਇਸ ਤੋਂ ਇਲਾਵਾ ਹੋਰ ਕੋਈ ਆਪਸ਼ਨ? ਮਨੀ ਦੀ ਗੱਲ ਕੀਤੀ ਗਈ, ਉਹ ਇੰਨੇ ਪਰਸੈਂਟ ਉੱਤੇ ਸਪੈਂਡ ਕਰਦੇ ਸੀ। ਠੀਕ ਹੈ, ਇਨਕਮ ਇੱਥੇ ਵੀ ਹੈ, ਬਟ ਇੱਥੇ ਲਿਖਿਆ ਰਾਈਜ਼ਿੰਗ ਇਨਕਮ ਲੈਵਲ, ਸਿੱਧਾ ਤਾਂ ਨਹੀਂ ਹੈ, ਐਕਸਪਰਟੀਜ਼ ਨਹੀਂ। ਸੋ ਕੀ ਆਨਸਰ ਟਿਕ ਕਰ ਦਈਏ? 9th 11 ਸੌਰੀ। ਠੀਕ ਹੈ ਜੀ, ਨੈਕਸਟ ਟਰਾਈ ਕਰਨਾ ਹੈ ਪ੍ਰੀਤੀ, ਤੁਸੀਂ ਆਨਸਰ ਦੇਣਾ। ਓਕੇ, ਸੋ ਨੈਕਸਟ ਆਪਾਂ ਸ਼ਿਫਟ ਕਰਦੇ ਹਾਂ। ਉਹ ਕਹਿੰਦਾ ਹੈ ਬਾਰਟਰਿੰਗ ਆਫ ਰੀਫ ਰਿਸੋਰਸਿਸ ਆਲਸੋ ਕਾਮਨਲੀ ਟੇਕ ਪਲੇਸ। ਬਾਰਟਰਿੰਗ ਹੁੰਦਾ ਹੈ, ਬਾਰਟਰ ਸਿਸਟਮ ਹੁੰਦਾ ਜਿਸ 'ਚ ਆਪਾਂ ਸਮਾਨ ਦੇਈਦਾ ਤੇ ਸਮਾਨ ਲਈਦਾ, ਪੈਸੇ ਨਾਲ ਐਕਸਚੇਂਜ ਨਹੀਂ ਹੁੰਦਾ। ਬਾਰਟਰ ਸਿਸਟਮ ਉਹਨੂੰ ਕਹਿੰਦੇ। both between islanders and between islanders, both between islanders and islands. Okay, island ਤੇ islanders ਦੇ ਵਿੱਚ bartering system ਹੁੰਦਾ ਹੈ। For example, Agatti Island is known for its abundance of octopus, and this is often used to obtain products from nearby enrolled lands. ਅੱਛਾ, ਲੋਕਲੀ ਰੀਫ ਪ੍ਰੋਡਕਟਸ ਮੇ ਬੀ ਗਿਵਨ ਬਾਈ ਆਈਲੈਂਡਰਸ ਇਨ ਰਿਟਰਨ ਆਫ ਫੇਵਰ ਸੱਚ ਐਸ ਟੇਕੇਜ। ਜੇ ਆਪਾਂ ਸਿਰਫ ਇੱਥੇ ਹੀ ਗੱਲ ਕਰੀਏ, ਬਾਰਟਰਿੰਗ ਸਿਸਟਮ ਜਿਹੜਾ ਹੁੰਦਾ ਹੈ ਨਾ, ਜੇ ਤੁਸੀਂ ਕਾਮਰਸ ਦੇ ਸਟੂਡੈਂਟਸ ਹੋ ਤੁਹਾਨੂੰ ਡੈਫੀਨਿਟਲੀ ਪਤਾ ਹੋਏਗਾ। ਤੁਹਾਡੇ ਜੋ ਪ੍ਰੀਤੀ ਤੁਸੀਂ ਕਾਮਰਸ ਕੀਤੀ ਹੈ? ਨਹੀਂ, ਓਕੇ ਓਕੇ, ਠੀਕ ਹੈ। ਕੀਤੀ ਸਰ। ਤੁਹਾਨੂੰ ਪਤਾ ਹੈ ਬਾਰਟਰਿੰਗ ਦਾ ਮਤਲਬ ਕੀ ਹੁੰਦਾ ਹੈ? ਬਾਰਟਰ ਸਿਸਟਮ ਪੱਕਾ ਨਹੀਂ ਪਤਾ, ਸ਼ਾਇਦ ਹੁੰਦਾ ਕਿ ਆਪਾਂ ਕਿਸੇ ਨੂੰ ਚੀਜ਼ ਦੇ ਬਦਲੇ ਕੁਝ ਚੀਜ਼ ਦੇਣੀ, ਉਦੋਂ ਪੈਸੇ ਦਾ ਜਿੱਦਾਂ ਯੂਜ਼ ਨਹੀਂ ਹੁੰਦਾ ਤੇ ਸ਼ਾਇਦ ਕਰ ਲਓ, ਲੱਗਦਾ ਏਦਾਂ। ਠੀਕ ਹੈ, ਬਾਰਟਰ ਸਿਸਟਮ ਹੁੰਦਾ ਫॉर ਐਗਜ਼ਾਮਪਲ ਜਿੱਦਾਂ ਕਿਸੇ ਨੇ ਕਿਸੇ ਨੂੰ ਕਣਕ ਦਿੱਤੀ ਤੇ ਉਹਦੇ ਬਦਲੇ ਚੌਲ ਲੈ ਲਏ ਜਾਂ ਫਿਰ ਦਾਲ ਲੈ ਲਈ ਜਾਂ ਕੁਛ ਏਦਾਂ, ਮਤਲਬ ਸਮਾਨ ਦੇ ਬਦਲੇ ਸਮਾਨ ਮਿਲਿਆ। ਅੱਛਾ ਚਲੋ, ਜੋ ਵੀ ਤੁਹਾਨੂੰ ਸਮਝ ਆਉਂਦਾ, ਮੈਨੂੰ ਦੱਸੋ ਇਹਨਾਂ ਚੋਂ ਕੀ ਆਨਸਰ ਹੈ? ਸਰ ਮੈਂ ਦੱਸਾਂ? ਨਹੀਂ ਸਰ, ਮੈਂ ਲੜਨਾ ਨਹੀਂ, ਲੜਨਾ ਨਹੀਂ। ਸਰ ਇਹ ਪੀਸ ਆਫ ਕੇਕ ਆ ਦੱਸਣ ਲਈ। ਚਾਈਲਡ ਪਲੇ ਹੈ। ਦੱਸੋ ਵੀ ਜਲਦੀ, ਇਹਨਾਂ ਟਾਈਮ ਸਰ ਸੈਕਿੰਡ ਵਾਲਾ, ਸੈਕਿੰਡ ਵਾਲਾ ਸਰ। ਮੇਰੇ ਹੈਡਿੰਗਸ ਵਧੀਆ ਸਰ, ਫਿਲਿਪਸ ਆ ਥੋੜੇ ਜਿਹੇ। ਕੋਈ ਨਹੀਂ ਫਿਲਿਪਸ ਵੀ ਜਾਣਦੇ ਆਪਾਂ। ਚਲੋ, ਪੀਸ ਆਫ ਕੇਕ ਸੀਗਾ ਇਹ, ਕਿਉਂਕਿ ਐਕਸਚੇਂਜ ਵਾਲੀ ਗੱਲ ਹੋ ਰਹੀ ਸੀ, ਹੈ ਨਾ? ਹਾਂਜੀ, ਆ ਕਰਨ ਨੂੰ ਜ਼ਿਆਦਾ ਲੱਗਦਾ ਆ ਪੀਸ ਆਫ ਕੇਕ।
ਆਪਾਂ ਇੱਕ ਹੋਰ ਕੱਟਿਆ ਸੀ, ਆਹ ਵਾਲਾ ਕੱਟਿਆ ਸੀ। ਹਾਂਜੀ, ਨੈਕਸਟ ਜਿਹੜਾ ਆਨਸਰ ਦੇਣਾ ਹੈ ਉਹ ਦੇਣਾ ਹੈ, ਵੰਦਨਾ ਦੀ ਵਾਰੀ ਹੋ ਗਈ? ਨਹੀਂ ਸਰ, ਨੋ। ਨਹੀਂ, ਠੀਕ ਹੈ, ਮੈਕਸ ਵੰਦਨਾ ਤੁਸੀਂ ਆਨਸਰ ਦੇਣਾ ਹੈ। ਵੈਸੇ ਦ ਇਨਵੈਸਟਮੈਂਟ, ਤੁਸੀਂ ਪੁੱਛਿਆ ਸੀ ਉਹਨੂੰ ਬੋਲਣ ਹੀ ਨਹੀਂ ਦਿੱਤਾ ਕਿਸੇ ਨੇ। ਅੱਛਾ ਦ ਮੇਰਾ ਇਨਵੈਸਟ, ਸੈਕਿੰਡ ਆਨਸਰ ਉਹਨੇ। ਅੱਛਾ ਚਲੋ, ਦ ਇਨਵੈਸਟਮੈਂਟ ਰਿਕੁਆਇਰਡ ਟੂ ਐਕਸਪਲੋਇਟ ਦਾ ਰੀਫ ਇਜ਼ ਮਿਨੀਮਮ। ਜਿਹੜੀ ਇਨਵੈਸਟਮੈਂਟ ਚਾਹੀਦੀ ਹੁੰਦੀ ਹੈ ਰੀਫ ਦੇ ਲਈ ਐਕਸਪਲੋਇਟ ਕਰਨ ਦੇ ਲਈ, ਮਤਲਬ ਉਹਨੂੰ ਯੂਜ਼ ਕਰਨ ਦੇ ਲਈ, ਤਾਂ ਉਹ ਮਿਨੀਮਮ ਹੈ। ਇਹਦੇ ਵਿੱਚ ਟੂਲਸ ਚਾਹੀਦੇ, ਲੋਕਲ ਬੋਰਡ ਦੀ ਵੀ ਲੋੜ ਨਹੀਂ ਹੈ। ਇਹਨੂੰ ਕੈਸਟਲ ਮੋਸੰਗ ਕਹਿੰਦੇ, ਇਹ ਆਪਾਂ ਕਰ ਚੁੱਕੇ। ਦਿਸ ਇਜ਼ ਕੈਰੀਡ ਆਊਟ ਇਨ ਏ ਸ਼ੈਲੋ eastern lagoon of Agatti by children and adults close to shore of low tide throughout the year। ਇਹ ਮਤਲਬ ਬੱਚੇ ਤੇ ਅਡਲਟ ਦੋਨੋਂ ਕਰਦੇ, ਠੀਕ ਹੈ। ਫਿਸ਼ਿੰਗ ਦੀ ਗੱਲ ਹੋ ਰਹੀ ਹੈ। ਸਮਾਲ ਕਾਸਟ ਨੈਸਟ, a reef bag, a plastic slipper and all that are required are all that are required। ਛੋਟੇ ਛੋਟੇ ਇੱਕ ਬੈਗ ਚਾਹੀਦਾ, ਨੈਟ ਚਾਹੀਦਾ, ਸਲਿੱਪਰ ਚਾਹੀਦਾ, and the activity can yield 10 to 12 small fish। 10-12 ਫਿਸ਼ ਕਰ ਲੈਂਦੇ 1 kg for household consumption, ਠੀਕ ਹੈ ਜੀ। cast nets are also expensive, cast nets are also expensive। nets ਥੋੜੇ ਮਹਿੰਗੇ ਹੁੰਦੇ, are not expensive, sorry, ਮਹਿੰਗੇ ਨਹੀਂ ਹੁੰਦੇ। and all the household in Agatti own at least one। ਸਾਰਿਆਂ ਕੋਲ ਇੱਕ ਹੋਇਆ ਜਾਂ even the boats which operate in the lagoon and near shores reef are constructed locally and have low running cost। ਉਹਦਾ ਵੀ ਖਰਚਾ ਨਹੀਂ ਹੁੰਦਾ। they are either small non mechanical traditional ਬਣਾਉਣ, ਠੀਕ ਹੈ ਜੀ। ਇਨਵੈਸਟਮੈਂਟ ਹੈ ਨਹੀਂ, ਇੱਥੇ ਕੋਈ ਖਰਚਾ ਨਹੀਂ। ਸੋ ਦੱਸੋ ਕੀ ਆਨਸਰ ਟਿਕ ਕਰੀਏ ਜੀ? ਲਾਈਨ ਇੱਕ ਵਾਰ ਪਲੀਜ਼ ਰਿਪੀਟ ਕਰਿਓ, ਫਸਟ ਲਾਈਨ ਦੀ। ਮੇਰਾ ਡੈਸਕਟਾਪ ਸਟਕ ਕਰ ਗਿਆ, ਚੱਲ ਨਹੀਂ ਰਿਹਾ। ਤਾਂ ਕੀ ਹੋ ਰਿਹਾ? 2 ਮਿੰਟ। ਝਾੜ ਡੈਸਕਟਾਪ ਕਿਉਂ ਸਟਕ ਕਰ ਗਿਆ? ਮੇਰੀ ਆਵਾਜ਼ ਆ ਰਹੀ ਤੁਹਾਨੂੰ? ਹਾਂਜੀ ਸਰ, ਹਾਂਜੀ ਸਰ, ਆਉਂਦੀ ਹੈ। ਹਾਂਜੀ ਸਰ। ਮੈਂ ਟੌਗਲ ਕਰ ਰਿਹਾ ਇੱਧਰ ਉੱਧਰ, ਉਹ ਹੋ ਹੀ ਨਹੀਂ ਰਿਹਾ, ਨਾ ਉੱਪਰ ਨੀਚੇ ਹੋ ਰਿਹਾ ਕੁਝ ਵੀ। ਸਕਰੀਨ ਦਿਖਦੀ ਪਈ? ਹਾਂਜੀ ਸਰ। ਸਰ ਪੈਰਾਗ੍ਰਾਫ ਹਾਂਜੀ। ਚੱਲ ਰਿਹਾ ਬਸ। ਇਹ ਪੈਰਾਗ੍ਰਾਫ ਇਹਨੂੰ ਕੀ ਹੋ ਗਿਆ? ਹੈ ਤਾਂ ਸਭ ਕੁਝ ਨਾਰਮਲੀ ਹੈ। ਸਰ ਮੀਟਿੰਗ ਦੁਬਾਰਾ ਸ਼ੁਰੂ ਕਰੀਏ? ਨਹੀਂ, ਮੀਟਿੰਗ ਦੁਬਾਰਾ ਸ਼ੁਰੂ ਕਰਨ ਦੀ ਲੋੜ ਨਹੀਂ ਹੈਗੀ। ਰੁਕ ਗਿਆ। ਆਵਾਜ਼ ਵੀ ਤੁਹਾਡੀ ਕੱਟ ਕੱਟ ਕੇ ਸੁਣ ਰਹੀ ਹੈ। ਨਹੀਂ, ਬਿਲਕੁਲ ਸਹੀ ਸੁਣਦੀ ਆ ਤੁਹਾਨੂੰ, ਤਾਂ ਸਹੀ ਸੁਣਦੀ, ਤੈਨੂੰ ਉਹਦਾ ਨੈਟ ਖਰਾਬ ਹੋਇਆ ਆ। ਇਹਦੀ ਆਪ ਕੱਟ ਕੇ ਆ ਰਹੀ। ਇਹਦੀ ਵੀ ਕੱਟ ਕੇ ਆਉਂਦੀ ਆਵਾਜ਼। ਕਿਹਦੀ? ਪ੍ਰੀਤੀ ਦੀ। ਸਾਡੇ ਨੈਟ ਖਰਾਬ ਆ। ਅੱਛਾ, ਸੁਖਦੀਪ ਨੇ ਬੋਲਿਆ ਨਾ। ਓਕੇ, ਠੀਕ ਹੈ। ਹਾਂਜੀ, ਪਤਾ ਨਹੀਂ ਸਿਸਟਮ ਨੂੰ ਹੋਇਆ ਕੀ ਤੇ ਕਿਉਂ ਹੋਇਆ।
ਹਾਂਜੀ ਠੀਕ ਹੈ ਜੀ, ਹੈਗੇ ਹੋ? ਹਾਂਜੀ ਸਰ। ਹਾਂਜੀ ਹਾਂਜੀ ਚਲੋ ਸਰ ਆਪਾਂ ਸ਼ੁਰੂ ਕਰਦੇ ਹਾਂ। ਤੇ ਆਪਾਂ ਗੱਲ ਕਰਦੇ ਸੀਗੇ, ਹਾਂਜੀ ਇਹਦੀ ਗੱਲ ਕਰ ਰਹੇ ਸੀ। ਆਈ ਹੋਪ ਤੁਸੀਂ ਸਾਰਾ ਪੜ੍ਹ ਲਿਆ ਮਿਸ ਬੰਦਨਾ। ਦੱਸੋ ਕੀ ਆਨਸਰ ਹੋ ਸਕਦਾ ਇਹਦਾ? ਸਰ ਫੋਰਥ ਆਂਸਰ ਆ। ਹਾਂਜੀ ਸਰ, ਫਸਟ ਲਾਈਨ 'ਚ ਦਿੱਤਾ ਆ। ਹਾਂਜੀ ਬਿਲਕੁਲ ਸਹੀ ਹੈ, ਫਸਟ ਲਾਈਨ ਤੋਂ ਆਪਾਂ ਨੂੰ ਪਤਾ ਲੱਗ ਰਿਹਾ। ਮਿਨੀਮਲ। ਠੀਕ ਹੈ ਜੀ, ਨੈਕਸਟ ਪ੍ਰਭਜੋਤ ਤੁਸੀਂ ਟਰਾਈ ਕਰੋ ਜੀ, ਕਰ ਸਕਦੇ ਨਾ, ਹੈਗੇ ਪ੍ਰਭਜੋਤ? ਹਾਂਜੀ। ਡਿਊਰਿੰਗ more than 400 years of occupation and survival, ਮਤਲਬ 400 ਸਾਲ ਤੋਂ ਜ਼ਿਆਦਾ ਕੰਮ ਤੇ ਸਰਵਾਈਵਲ ਤੋਂ ਬਾਅਦ, the Agatti Islands have developed an intimate knowledge of the reef. ਉਹਨਾਂ ਨੂੰ ਬਹੁਤ ਜ਼ਿਆਦਾ knowledge ਹੋ ਗਈ ਹੈ ਰੀਫ ਦੀ। They have knowledge of numerous different types of fish and they can be found according to the tide or lunar cycle. ਉਹਨਾਂ ਕੋਲ knowledge ਹੈ numerous different types of fish ਦੀ, where they can found according to the tide or lunar cycle. ਮਤਲਬ ਉਹ ਟਾਈਡ ਜਦੋਂ ਲਹਿਰਾਂ ਆਉਂਦੀਆਂ ਜਾਂ ਲੂਨਰ ਸਾਈਕਲ ਹੁੰਦਾ, ਮੂਨ ਦੇ ਹਿਸਾਬ ਨਾਲ ਕੁਛ ਵੀ ਸਿਸਟਮ ਹੋਏਗਾ। ਦੇ ਹੈਵ ਆਲਸੋ ਡਿਵਲਪਡ ਅ ਲੋਕਲ ਨੇਮਿੰਗ ਸਿਸਟਮ ਫॉर ਫੌਕ ਟੈਕਸਮੋਨੀ। ਉਹਨਾਂ ਨੇ ਇੱਕ ਲੋਕਲ ਨੇਮਿੰਗ ਸਿਸਟਮ ਵੀ ਯੂਜ਼ ਕਰ ਲਿਆ ਲੋਕਾਂ ਦੇ ਆਮ ਟੈਕਸ, ਮਤਲਬ ਯੂਜ਼ੇਜ ਦੇ ਲਈ। ਨੇਮਿੰਗ ਫਿਸ਼ ਅਕੋਰਡਿੰਗ ਟੂ ਦੇਅਰ ਸ਼ੇਪ ਦੇ ਹਿਸਾਬ ਨਾਲ ਫਿਸ਼ ਦਾ ਨਾਮ ਹੈ। Sometimes the same species is given different name depending on the size and age. For example, along with this knowledge reef, the islands have developed a wide range of skills, techniques. ठीक है जी. A magnitude of different fishing techniques are still used by islanders. ठीक है, knowledge हो गई काफी सारी। हाँ जी, क्वेश्चन नंबर 6 ट्राई करो, एफ द की आंसर दूंगा। ਸਰ 9th ਹੋਊਗਾ। हाई लेवल ऑफ एक्सपर्टीज, बिल्कुल सही है जी। नेक्स्ट क्वेश्चन 9th ਕਿੱਦਾਂ ਆਇਆ? ਹਾਂਜੀ आही आएगा ना, हाई लेवल ऑफ एक्सपर्टीज, नॉलेज हो गई, दे बिकम अडेप्ट ਹੁੰਦਾ ਹੈ, एक्सपर्ट। और के पढ़ना ही नहीं है, पता नहीं लगा। ਹਾਂਜੀ ਅੱਛਾ ਜੀ ਸਰ, ਰੇਂਜ ਆਫ ਸਕਿੱਲਸ ਤੇ ਟੈਕਨੀਕਸ ਉਹਨਾਂ ਨੂੰ ਪਤਾ ਲੱਗ ਗਈਆਂ। एक्सपर्ट हो गया ना। नेक्स्ट है, रीफ प्लेज एन इंपॉर्टेंट रोल इन सोशल लाइव्स ऑफ द आइलैंड्स टू। ਇੱਥੇ ਆਪਣਾ ਆ ਵੀ ਕੁਐਸਚਨ ਆ ਜਾਣਾ ਸੋਸ਼ਲ ਲਾਈਫਸ ਵਾਲਾ। आई थिंक नहीं सॉरी, प्रेजेंट डे आइलैंडर्स की गल हो रही थी। सिस्टम, व्हाट डू राइटर्स से अबाउट सिस्टम ऑफ, चलो बाद में दसते हैं। Present day islanders. The reef plays an important role in social lives of islanders too, being an integral part of traditions and rituals. Most of the islanders' folklore revolves around the reef and sea. This is hardly any tale or song which does not mention the traditional sailing crafts known as oddments, the journey of enterprising heroes, adventure of sea fishing and encounters with sea creatures. Basically, a social life ਦੀ ਗੱਲ ਕਰ ਰਹੇ, ਕਹਿੰਦੇ ਜਿੰਨੇ ਮਰਜੀ ਇਹਦੇ ਟ੍ਰੈਡੀਸ਼ਨਲ ਜਾਂ ਫੋਕਲੋਰਸ ਹੈਗੀਆਂ, ਫੋਕਲੋਰਸ ਹੁੰਦਾ ਹੈ ਲੋਕ ਕਥਾਵਾਂ, ਉਹਦੇ ਵਿੱਚ ਸਾਰਾ ਕੁਝ ਸੀ ਸਮੁੰਦਰ ਜਾਂ ਰੀਫ ਬਾਰੇ ਹੀ ਹੈ। ਉਹਦੇ ਵਿੱਚ ਸੀ ਕ੍ਰੀਏਚਰਸ ਬਾਰੇ ਹੈ, ਉਹਦੇ ਐਡਵੈਂਚਰਸ ਬਾਰੇ ਹੈ, ਉਹਨਾਂ ਦੇ ਐਨਕਾਊਂਟਰਸ ਬਾਰੇ ਹੈ। ਸੌਂਗਸ that women sing recollects women looking for return autumns, requesting the waves to be gentler and breeze that rights for the sail, just right for the sail। ਕਹਾਣੀ ਮਤਲਬ ਉਹਨਾਂ ਦੇ ਸੌਂਗਸ ਵੀ ਉਹਦੇ ਉੱਤੇ ਬੇਸਡ ਹੁੰਦੇ ਆ। ਲਓ ਜੀ ਆਨਸਰ ਇਹ ਤੁਹਾਡੇ ਚੋਂ ਕੌਣ ਦੇਗਾ? ਜੀ ਮਤਲਬ 7। ਹਾਂਜੀ ਅਜੇ ਤੁਸੀਂ ਦਿਓ। ਅਜੇ ਹੈ? अजय चले गए? ਅਜੇ ਹੈ ਨਹੀਂ ਸਰ। ਕਰਨ ਤੁਸੀਂ ਦੋ। ਸਰ ਪੈਰਾਗ੍ਰਾਫ ਸਰ ਦੇਖਣਾ ਸੀਗਾ ਇੱਕ ਵਾਰੀ। ਹੈਲੋ ਸਰ। ਹਾਂਜੀ ਕਿਹੜਾ ਪੈਰਾਗ੍ਰਾਫ ਸੀ? ਜੀ ਸੀਗਾ ਨਾ? ਜੀ ਸੀਗਾ ਸਰ। ਹਾਂਜੀ, ਇਹ ਸੋਸ਼ਲ ਲਾਈਫ ਸਭ ਤੋਂ ਜ਼ਿਆਦਾ ਇੰਪੋਰਟੈਂਟ ਪਾਰਟ ਪਲੇ ਕਰਦੀ ਹੈ। ਲੋਕ ਕਹਾਣੀਆਂ ਦੇ ਵਿੱਚ ਵੀ ਇਹੀ ਸਾਰੇ ਹੁੰਦੇ ਆ, ਤੇ ਵੂਮਨਸ ਦੇ ਜਿਹੜੇ ਸੌਂਗਸ ਹੁੰਦੇ ਉਹਨਾਂ 'ਚ ਵੀ ਸਭ ਕੁਛ ਹੁੰਦਾ। being an integral part of traditional and rituals,
ਬਹੁਤ ਹੈ। ਸਰ ਜਿਹੜੇ ਪੁਰਾਣੇ ਜਿਹੜੇ ਸਰ ਕੰਮ ਕਰ ਪੁਰਾਣੇ ਇਹਨਾਂ ਦੇ ਉਹ ਆ ਨਾ ਬੇਸ ਨੇ ਇਹ ਵਾਲੇ ਸਾਰੇ। ਠੀਕ ਹੈ, ਹੁਣ ਇੱਥੇ ਜਿੱਦਾਂ ਆਹ ਲਿਖਿਆ ਹੈ ਸੋਸ਼ਲ ਨੇਚਰ ਆਫ ਦਾ ਰੀਫ ਆਕੂਪੇਸ਼ਨਸ, ਬਟ ਇੱਥੇ ਕੋਈ ਆਕੂਪੇਸ਼ਨਸ ਦੀ ਗੱਲ ਨਹੀਂ ਹੋਈ, ਐਕਸਪਰਟੀਜ਼ ਨਹੀਂ ਹੈ, ਵੀ ਨਹੀਂ ਰਾਈਟਸ ਤੇ एम्प्लॉयमेंट ਦੀ ਆਬਲੀਗੇਸ਼ਨ ਦੇ ਵੀ ਨਹੀਂ ਕੀਤੀ ਸੀ। राइट्स ऑब्लिगेशंस ही नहीं, यहाँ भी नहीं, यहाँ भी नहीं है, ये रेजिंग इनकम लेवल भी नहीं है, भी नहीं है, कंपटीशन फॉर फिशिंग राइट्स नहीं। ਸਰ ਫਸਟ ਬਚਦਾ ਸਰ, ਫਸਟ ਆਨਸਰ ਹੈ ਯਾਰ ਲੱਗਦਾ। ਸਰ ਉੱਤੇ ਉੱਦਾਂ ਵੀ ਲਿਖਿਆ ਸੀ ਹੀਰੋ ਸੀ, ਲੈਜੈਂਡ ਸੀ ਜਗ੍ਹਾ ਹੀਰੋਜ਼ ਲਿਖਿਆ ਸੀ। ਬਿਲਕੁਲ ਬਿਲਕੁਲ ਉੱਥੇ ਲਿਖਿਆ ਹੋਇਆ, ਮੈਂਸ਼ਨ ਕੀਤਾ ਹੋਇਆ, ਹੀਰੋਜ਼, ਹਾਂਜੀ ਹਾਂਜੀ ਹੀਰੋਜ਼ ਲਿਖਿਆ ਸੀਗਾ ਸਰ। ਲੋਕ ਕਹਾਣੀਆਂ ਦੇ ਵਿੱਚ ਉਹਨੂੰ ਯੂਜ਼ ਕੀਤਾ। ਸੋ ਯਾਦ ਰੱਖਣਾ ਹੈ ਆਕੂਪੇਸ਼ਨਸ ਦੇ ਬਾਰੇ ਗੱਲ ਨਹੀਂ ਹੈ, ਸੋਸ਼ਲ ਨੇਚਰ ਫॉर ਰੀਫ ਆਕੂਪੇਸ਼ਨਸ ਦੇ ਬਾਰੇ ਗੱਲ ਨਹੀਂ ਹੈ। ਸੋ ਐਚ ਇਹ ਸੁਖਦੀਪ ਤੁਸੀਂ ਆਨਸਰ ਦੇਣਾ। The reef is regarded by the islanders as common property, and all the islanders are entitled to use the lagoons and reef resources. ਇਹ ਸਾਰਿਆਂ ਦੀ common property ਹੁੰਦੀ ਹੈ। common ਮਤਲਬ ਇਹਦਾ ਨਹੀਂ ਕਿਸੇ ਇੱਕ ਦਾ ਹੱਕ ਹੈ, ਠੀਕ ਹੈ, ਸਾਰੇ entitled ਹੈ, ਮਤਲਬ ਸਾਰਿਆਂ ਨੂੰ ਮਿਲੇਗਾ ਇਹ। In the past, fishing groups would obtain permission from the Amin Island head person, ਠੀਕ ਹੈ, ਪਹਿਲਾਂ ਤਾਂ ਪਰਮਿਸ਼ਨ ਲੈਣੀ ਪੈਂਦੀ ਸੀ ਹੈਡ ਪਰਸਨ ਤੋਂ, ਐਂਡ ਗੋਇੰਗ ਫਿਸ਼ਿੰਗ ਇਨ ਗਰਾਊਂਡਸ ਅਲੋਟਡ ਬਾਈ them, ਤੇ ਉਹੀ ਉੱਥੇ ਜਾ ਸਕਦੇ ਜਿਹੜੀ ਜਗ੍ਹਾ ਉੱਥੇ ਅਲੋਟ ਕੀਤੀ ਹੈ। On their return, the Amin would be given a share of the catch, normally one of the biggest or biggest fish, best or biggest fish, ਤੇ ਉਹਨਾਂ ਨੂੰ ਫਿਰ ਉਹ ਅਮੀਨ ਨੂੰ ਕੁਝ ਵਾਪਸ ਮਿਲਦਾ ਸੀ। The practice no longer exists, ਹੁਣ ਹੈ ਨਹੀਂ ਇਹ, but there is still a code of conduct and etiquettes for exploring the reef, and the common respect for this is effective way of avoiding conflict and dispute, ਠੀਕ ਹੈ ਜੀ। ਹੱਲੇ ਵੀ ਉਹ ਥੋੜੀ ਬਹੁਤ ਪ੍ਰੈਕਟਿਸ ਤਾਂ ਥੋੜੀ ਬਹੁਤ ਚੱਲਦੀ ਹੈ ਇਹ, ਤਾਂ ਕਿ ਕੋਈ ਕਨਫਲਿਕਟ ਜਾਂ ਡਿਸਪਿਊਟ ਨਾ ਹੋਵੇ। ਸਰ ਪਾਸਟ ਦੀ ਗੱਲ ਕਰਤੀ, ਇਨ ਦਾ ਪਾਸਟ, ਠੀਕ ਹੈ। ਸੋ ਐਚ, ਹਾਂਜੀ ਸੁਖਦੀਪ ਤੁਸੀਂ ਆਨਸਰ ਦੇਣਾ। ਸਰ ਦੋ ਆਪਸ਼ਨ ਰਹਿ ਗਏ ਨਾ ਆਪਣੇ ਕੋਲ, ਨਹੀਂ ਆਪਾਂ ਕੋ ਇੰਪਲੋਇਮੈਂਟ ਦੀ ਆਪਸ਼ਨ ਹੈ, ਹਾਂਜੀ ਕੰਪੀਟੀਸ਼ਨ ਫॉर ਫਿਸ਼ਿੰਗ ਰਾਈਟਸ ਇਹਦੀ ਆਪਸ਼ਨ ਹੈ। ਸਰ ਇੱਕ ਵਾਰੀ ਪਹਿਲਾਂ ਤਾਂ ਏਜੰਟ ਦਾ ਮਤਲਬ ਕੀ ਦੱਸੋ? ਹਾਂਜੀ ਏਜੰਟ ਦਾ ਮਤਲਬ ਦੱਸਿਓ। ਕਿਹਦਾ? ਹਾਂ ਸਰ ਐਬਲੀਗੇਸ਼ਨ ਵਾਲਾ ਸਰ, ਲਾਸਟ ਜਿਹੜਾ ਲੈਜੈਂਡਸ ਬੇਸਿਕਲੀ ਹੀਰੋਜ਼ ਹੋ ਗਏ ਆਪਣੇ। ਓਕੇ ਸਰ। ਇੱਥੇ ਯਾਦ ਰੱਖਣਾ ਹੈ ਕਿ ਇੱਥੇ ਲਿਖਿਆ ਕੰਪੀਟੀਸ਼ਨ ਫॉर ਫਿਸ਼ਿੰਗ ਰਾਈਟਸ, ਐਕਚੁਅਲੀ ਉੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਪੀਟੀਸ਼ਨ ਨਹੀਂ ਹੈਗਾ, ਇਸ ਕਰਕੇ ਯਾਦ ਰੱਖਣਾ। ਇਹ ਤਾਂ ਕਾਮਨ ਪ੍ਰਾਪਰਟੀ ਹੈ ਇੱਦਾਂ ਲਿਖਿਆ ਹੈ, ਮਤਲਬ ਉੱਥੇ ਕੋਈ ਕੰਪੀਟੀਸ਼ਨ ਨਹੀਂ ਸੀ, ਜਿਹੜਾ ਮਰਜ਼ੀ ਜਿੱਦਾਂ ਮਰਜ਼ੀ ਕਰ ਸਕਦਾ ਸੀ, ਪਰਮਿਸ਼ਨ ਲੈਣੀ ਪੈਂਦੀ ਸੀ ਬਸ। Exploitation of such vast and diverse resources as a reef and lagoons resource surrounding the island has encouraged collaborative efforts, mainly for purpose of safety, but also a necessity in the operations of many fishing techniques. For example, indigenous gears and operations known as Badal Faddle involves 20 to 25 to 30 men. No. ठीक है। Exploitation of such vast and diverse resources as the reef and lagoon surrounding the land has encouraged collaborative efforts, mainly for the purpose of safety, but also as a necessity in the operations of many fishing techniques. Collaborative efforts, mainly ਕਾਹਦੇ ਲਈ? safety ਦੇ ਲਈ ਤੇ ਫਿਸ਼ਿੰਗ ਟੈਕਨੀਕਸ ਲਈ, ਬਟ ਆਲਸੋ ਅ ਨੈਸੈਸਿਟੀ ਇਨ ਦ ਆਪਰੇਸ਼ਨ ਆਫ ਫਿਸ਼ਿੰਗ ਮਨੀ ਫਿਸ਼ਿੰਗ ਟੈਕਨੀਕਸ ਦੇ ਲਈ। ਕੀ ਲੱਗਦਾ ਕੀ ਆਨਸਰ ਹੋ ਸਕਦਾ ਹੈ? ਇਹ ਤੁਸੀਂ ਆਨਸਰ ਦੇਣਾ 15 ਆਈ 9th ਦਾ। ਸਰ ਇੱਕ ਵਾਰ ਪੈਰੇ ਤੇ ਲੈ ਕੇ ਜਾਇਓ। ਠੀਕ ਹੈ। ਵੈਸੇ ਆਪਾਂ ਕੋਲ ਜਿਹੜੇ ਆਪਸ਼ਨ ਬਚਿਆ, ਇੱਕ ਆ ਹੈ ਅਲਟਰਨੇਟਿਵ ਸੋਰਸ ਆਫ ਇੰਪਲੋਇਮੈਂਟ, ਇੱਕ ਆ ਹੈ ਸੋਸ਼ਲ ਨੇਚਰ ਆਫ ਆਕੂਪੇਸ਼ਨ, ਇੱਕ ਆ ਹੈ ਰਾਈਜ਼ਿੰਗ ਇਨਕਮ ਲੈਵਲ, ਬਸ ਇਹਨਾਂ ਚੋਂ ਹੀ ਹੈ ਜੀ। ਸੋਸ਼ਲ ਨੇਚਰ ਨਹੀਂ, ਰੁਕੋ
indigenous care and operations known as Bardal Federal involves NM and reef caring। ठीक है जी, collective efforts ਦੇ ਹਿਸਾਬ ਨਾਲ ਕਹਿ ਸਕਦੇ ਹਾਂ ਮੇਨਲੀ ਕੱਲ ਹੀ ਹੈ ਇਹ ਸੋਸ਼ਲ ਸੇਫਟੀ ਹੋਵੇ ਟੈਕਨੀਕਸ ਵਗੈਰਾ ਹੋਵੇ ਠੀਕ ਹੈ ਇਹ ਇਕੱਠੇ ਕਰਦੇ ਆ ਇਹ ਕੰਮ। ਇਹ ਤੋਂ ਸਮਹਾਉ ਆਪਾਂ ਇੱਦਾਂ ਤਾਂ ਨਹੀਂ ਕਹਿ ਸਕਦੇ ਬਈ ਇਹ ਰਾਈਜ਼ਿੰਗ ਇਨਕਮ ਲੈਵਲ ਹੈ ਇਹਨੂੰ ਤਾਂ ਆਪਾਂ ਨਹੀਂ ਮੰਨਾਂਗੇ ਠੀਕ ਹੈ ਜੀ ਇਹ ਤਾਂ ਗਲਤ ਹੋ ਜਾਂਦਾ ਅਲਟਰਨੇਟਿਵ ਸੋਰਸ ਆਫ ਐਮਪਲੋਇਮੈਂਟ ਵੀ ਨਹੀਂ employment ਡਿਵੈਲਪਮੈਂਟ ਵੀ ਹੈ ਨਹੀਂ ਸੋ ਆਪਾਂ ਇਹਨੂੰ ਟਰਾਈ ਕਰ ਠੀਕ ਹੈ ਜੀ ਸੋ ਆਨਸਰ ਇਹੀ ਸਾਡਾ ਆ ਰਿਹਾ ਹੈ। ਹੁਣ ਆ ਜਿਹੜਾ ਕੁਐਸਚਨ ਸੀਗਾ ਨਾ ਇੱਕ ਵਾਰ ਮੈਂ ਉੱਤੇ ਤੁਹਾਡਾ ਧਿਆਨ ਦੇਣਾ ਚਾਹੁੰਦਾ ਹਾਂ which characteristics present day islanders do the writer describe। ਤੁਹਾਨੂੰ ਸਮਝ ਆਉਂਦਾ ਹੈ ਇੱਥੇ ਜਦੋਂ ਆਪਾਂ ਗਏ ਸੀਗੇ ਨਾ this practice no longer exists but still there is a code of conduct or etiquettes for exploiting the reef। ਹੱਲੇ ਵੀ ਕੁਝ etiquettes ਹੈਗੇ ਹੈ ਜਿਵੇਂ ਕਿ common respect ਹੋ ਗਈ for this in an effective way of avoiding। so common respect for this is an effective way of avoiding conflict and dispute। so common respect ਦਿੱਤੀ ਜਾਂਦੀ ਹੈ ਸੋ ਇੱਕ ਵਧੀਆ etiquette ਹੈ ਜਿਹੜਾ ਉਹ conflict ਤੇ dispute ਨੂੰ avoid ਕਰਦੇ। ਸੋ ਮੈਨੂੰ ਦੱਸੋ ਅੱਜ ਦੇ ਕੀ ਯੂਜ਼ ਕਰਦੇ ਆ ਸੋ ਤੁਹਾਡੇ ਚੋਂ ਕੌਣ ਆਨਸਰ ਦੇਗਾ। ਕਰਨ ਤੁਸੀਂ ਟਰਾਈ ਕਰੋ। ਹੈਲੋ ਸਰ ਹਾਂਜੀ ਸਰ ਜਿਹੜੇ ਤੁਸੀਂ ਪੈਰਾਗ੍ਰਾਫ ਚ ਗਏ ਸਰ ਉੱਥੇ ਜਾਈਏ ਮਾੜਾ ਪ੍ਰੈਜ਼ੈਂਟ ਡੇ ਵਾਲੇ ਪੈਰਾਗ੍ਰਾਫ strength fishing expert courage imagination ਇਮੈਜੀਨੇਸ਼ਨ ਦੀ ਤਾਂ ਗੱਲ ਨਹੀਂ ਕੀਤੀ ਉਹਨਾਂ ਨੇ। ਤੇ 2 ਮਿੰਟ ਆਪਾਂ ਪ੍ਰੈਜ਼ੈਂਟ ਡੇ ਵਾਲਾ ਇੱਥੇ ਹੀ ਹੈ ਹੋਰ ਵੀ ਹੈ ਕਿਤੇ ਪ੍ਰੈਜ਼ੈਂਟ ਡੇ ਵਾਲਾ ਦਾ ਪਾਸਟ ਇਨ ਦਾ ਪਾਸਟ ਦੀ ਗੱਲ ਹੋਈ ਹੈ ਪ੍ਰੈਜ਼ੈਂਟ ਦੇ ਵਿੱਚ ਹੋਈ ਹੈ। ਇਸ ਤੋਂ ਬਾਅਦ ਤਾਂ ਕੁਝ ਹੈ ਨਹੀਂ ਹੈ ਨਾ ਕੋਲੈਬੋਰੇਟਿਵ ਐਚ ਵੀ ਕੋਈ ਪ੍ਰੈਜ਼ੈਂਟ ਦੇ ਦੀ ਗੱਲ ਹੋ ਰਹੀ ਹੈ even today sorry ਇੱਥੇ ਦੇਖੋ ਜੀ reef griefs for collaboration group in a woman is also a common activity and it woman and even today although its economic significance is marginal it continues as a recreational activity। ਇਹ ਇਕਨੋਮਿਕ ਮਤਲਬ ਪੈਸਾ ਤੇ ਇਹਦੇ ਵਿੱਚ ਨਹੀਂ ਹੈ ਬਟ ਇਹ ਰੀਕ੍ਰੀਏਸ਼ਨਲ ਐਕਟੀਵਿਟੀ ਹੱਲੇ ਵੀ ਹੈਗੀ ਹੈ। ਇੱਕ ਤਾਂ ਇਹ ਹੋ ਗਿਆ ਉਸ ਤੋਂ ਬਾਅਦ ਈਵਨ ਟੂਡੇ ਕਾ ਹੋ ਗਿਆ ਈਵਨ ਉਹ ਅੱਜ ਦੀ ਗੱਲ ਹੋਰ ਕਿਤੇ ਦੇਖ ਲਈ। ਅੱਛਾ ਇਹਦੇ ਵਿੱਚ ਦੇ ਜੇ ਆਪਾਂ ਦੱਸਣਾ ਹੋਵੇ ਕੀ ਆਨਸਰ ਆ ਸਕਦਾ ਫਿਜ਼ੀਕਲ ਸਟਰੈਂਥ ਫਿਸ਼ਿੰਗ ਐਕਸਪਰਟੀਜ਼ ਕਰੇਜ ਤੇ ਇਮੇਜਿਨੇਸ਼ਨ ਵੀ ਹੋ ਸਕਦਾ। ਕਿਹੜਾ ਕਰੈਕਟਰਿਸਟਿਕ ਹੈ ਉਹ ਪ੍ਰੈਜ਼ੈਂਟ ਡੇ ਆਈਲੈਂਡਰਸ ਕੋ ਹੈਗਾ ਹੈ ਅੱਜ ਵੀ ਰਾਈਟਰ ਦੇ ਹਿਸਾਬ ਨਾਲ। ਫਿਸ਼ਿੰਗ ਤਾਂ ਹੈਗੀ ਆ ਸਰ ਉਹਨਾਂ ਕੋਲ ਅੱਜ ਕੱਲ। ਸੋ ਫॉर द ਟਾਈਮ ਬੀਇੰਗ ਫਿਜ਼ੀਕਲ ਸਟਰੈਂਥ ਦੀ ਗੱਲ ਨਹੀਂ ਹੋ ਰਹੀ ਨਾ। ਹਾਂਜੀ ਕਰੇਜ ਇਮੇਜਿਨੇਸ਼ਨ ਕਰਦੇ ਹੀ ਆ ਉਹ ਆਈਲੈਂਡਰਸ ਕਿਹੜੇ ਆਈਲੈਂਡਸ ਲੈਂਦੇ। ਚਲੋ ਇਹ ਹਲੇ ਦੇਖ ਲੈਂਦੇ ਵੀ ਬਾਕੀ ਆਪਾਂ ਦੇਖਦੇ ਹਾਂ। ਤੋ what do the writers say about the system for using the reef on Agatti। ਰਾਈਟਰ ਕੀ ਕਹਿੰਦਾ ਹੈ ਜਿਹੜਾ ਸਿਸਟਮ ਯੂਜ਼ ਕੀਤਾ ਜਾਂਦਾ ਹੈ ਅਗਾਤੀ ਦੇ ਵਿੱਚ। ਸੋ ਇਹ ਵੀ ਮੋਸਟ ਲਾਈਕਲੀ ਆਪਾਂ ਲਾਸਟ ਪੈਰਾ 'ਚ ਹੀ ਦੇਖਦੇ ਹਾਂ। ਤੋਂ ਮੁੰਡੇ ਇੱਥੇ ਹੋਰ ਤਾਂ ਨਹੀਂ ਕਦੇ ਪ੍ਰੈਜ਼ੈਂਟ ਡੇ ਦੀ ਗੱਲ ਹੋਈ ਸੀ। ਇਹ ਸਾਰੀ ਪਾਸਟ ਦੀ ਹੈ। ਸੋ ਆ ਦੇਖੋ ਇੱਕ ਆ ਵੀ ਲਿਖਿਆ ਹੈ a magnitude of different fishing techniques are still used by the islanders। ਹਾਂਜੀ ਸਰ ਇਹ ਤਾਂ ਸਿੱਧਾ ਦਿੱਤਾ ਹੈ। ਸਿੱਧੇ ਦਿੱਤਾ ਹੈ ਸੋ ਦੈਟ ਮੀਨਸ ਸਾਨੂੰ ਉੱਥੇ ਵੀ ਸਮਝ ਆਉਂਦਾ ਹੈ। ਹਾਂਜੀ ਸੋ ਇੱਥੋਂ ਵੀ ਸਾਨੂੰ ਪਤਾ ਲੱਗੇਗਾ ਆਨਸਰ ਇਹਦਾ ਕੀ ਆਏਗਾ। ਸੈਕਿੰਡ ਫਿਸ਼ਿੰਗ ਐਕਸਪਰਟੀਜ਼ ਆਪਾਂ ਗੱਲ ਕਰਨੀ ਹੈ what do writers say about the system for using the reef on Agatti। ਰਾਈਟਰ ਉਹਦੇ ਬਾਰੇ ਕੀ ਗੱਲ ਕਰਦਾ ਹੈ ਫਿਸ਼ਿੰਗ ਅਗਾਟੀ ਦੇ ਵਿੱਚ। reef plays a important life social lifestyle hardly any tail ਠੀਕ ਹੈ ਜੀ। the reef is regarded as island and common property ਇਹ ਵੀ ਠੀਕ ਹੈ ਜੀ। exploitation collaborative efforts ਸੀਗਾ ਇਹ ਸੇਫਟੀ ਦੇ ਲਈ ਫਿਸ਼ਿੰਗ ਟੈਕਨੀਕਸ ਲਈ
ਇੰਨੇ ਮੈਨ ਜਾਂਦੇ ਸੀ ਕਿਤੇ ਨਹੀਂ ਵੂਮਨ ਜਾਂਦੀ ਸੀ ਅੱਜ ਵੀ ਸਿਗਨੀਫਿਕੈਂਟ ਮਾਰਜਨ ਸੋ ਕੀ ਟਰਾਈ ਕਰ ਸਕਦੇ ਆਪਾਂ 13 ਦਾ ਆਨਸਰ what do the writer say about the system of fish catches are shared equally ਇਦਾਂ ਤਾਂ ਮੈਨੂੰ ਲੱਭਾ ਨਹੀਂ ਕਿਤੇ ਇਦਾਂ ਸੀਗਾ ਫਿਸ਼ ਕੈਚਸ ਨੂੰ ਬਰਾਬਰ ਸ਼ੇਅਰ ਕੀਤਾ ਜਾਂਦਾ the reef owner issues permits ਜਿਹੜਾ reef owner ਹੈ ਉਹ permits issue ਕਰਦਾ ਇੱਦਾਂ ਨਹੀਂ ਲੱਭਾ there is open access there are frequent disputes ਦੱਸੋ ਹੁਣ ਟਰਾਈ ਕਰੋ ਤੁਸੀਂ ਦੱਸੋ ਇਹਨਾਂ ਚੋਂ ਕੀ ਆਨਸਰ ਹੈ ਡੀ ਲੱਗਦਾ ਸਰ ਕੀ ਕਹਿ ਰਹੇ ਹੋ ਡੀ ਡੀ ਲਾ ਲਓ ਲਓ ਜੀ ਬਿਲਕੁਲ ਸਹੀ ਆਨਸਰ ਹੈ ਪਤਾ ਲੱਗ ਰਿਹਾ ਕਿ ਨਹੀਂ ਹਾਂਜੀ ਨੈਕਸਟ ਸ਼ਿਫਟ ਕਰਦੇ ਹਾਂ ਬਲੈਂਕਸ ਇਹ ਸਾਰੀਆਂ ਪ੍ਰੀਤੀ ਨੇ ਕਰਨੀਆਂ ਠੀਕ ਹੈ ਜੀ ਅਰਬਨ ਪਲੈਨਿੰਗ ਇਨ ਸਿੰਗਾਪੁਰ ਸ਼ੁਰੂ ਕਰਦੇ ਹਾਂ ਅਰਬਨ ਪਲੈਨਿੰਗ ਇਨ ਸਿੰਗਾਪੁਰ ਇਹ 'ਚ ਬਲੈਂਕਸ ਹੈ ਟਰੂ ਫਾਲਸ ਨੋਟ ਗਿਵਨ ਟਰੂ ਫਾਲਸ ਨੋਟ ਗਿਵਨ ਆਪਾਂ ਬਾਅਦ ਚ ਕਰਦੇ ਹਾਂ ਸੈਪਰੇਟ ਪੋਰਸ਼ਨ ਇਹਨੂੰ ਚੈੱਕ ਕਰਾਂਗੇ ਹੁਣ ਬਲੈਂਕਸ ਹੁਣ ਸਾਡੇ ਕੋਲ ਦੇਖੋ ਸਿਨੋਨਿਮਸ ਹੈ ਇਹਨਾਂ ਚੋਂ ਵਰਡ ਡੀਸੈਂਟਰਲਾਈਜੇਸ਼ਨ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਏਗਾ ਮੈਂ ਦੱਸ ਦਿੰਦਾ ਫਿਊਲ ਇੰਡਸਟਰੀ ਟਰਾਂਸਪੋਰਟ ਪਤਾ ਹੈ ਹਸਪੀਟਲ ਟਰਾਂਸਪੋਰਟ ਦੋ ਪਰ ਆ ਗਿਆ ਟਰਾਂਸਪੋਰਟ ਇੱਕ ਦਾ ਹੋ ਸਕਦਾ ਹੈ ਚਲੋ ਹਾਈਜੀਨ ਪਤਾ ਹੈ ਕੀ ਹੁੰਦਾ ਹੈ ਸਾਫ ਸਫਾਈ ਟੂਰਿਜ਼ਮ ਪਤਾ ਹੈ ਲੇਬਰ ਸਰਵਿਸ ਇੰਡਸਟਰੀ ਡੀਰੈਗੂਲੇਸ਼ਨ ਕੀ ਹੁੰਦਾ ਹੈ ਮਿਸ ਪ੍ਰੀਤੀ ਪਤਾ ਨਹੀਂ ਡੀਰੈਗੂਲੇਸ਼ਨ ਕੀ ਹੁੰਦਾ ਮੈਂ ਪੁੱਛ ਰਿਹਾ ਨਹੀਂ ਪਤਾ ਸਰ ਹਾਂਜੀ regulations mean rules deregulations मतलब कि rule नहीं हो गए ਹਾਂਜੀ ਰੂਲਸ ਹਟਾ ਦੇਣਾ ਡੀਰੈਗੂਲੇਟ ਕਰ ਦੇਣਾ ਬਿਲਕੁਲ ਜਦੋਂ ਕਿਸੇ ਨੂੰ ਡੀਰੈਗੂਲੇਟ ਕੀਤਾ ਜਾਂਦਾ ਨਾ ਉਹਨੂੰ ਰੂਲਸ ਚੋਂ ਕੱਢ ਦਿੱਤਾ ਜਾਂਦਾ ਤੇ ਉਹ ਤੇ ਰੂਲਸ ਅਪਲਾਈ ਨਹੀਂ ਹੁੰਦੇ ਲੋਨਸ ਪਤਾ ਹੈ ਐਂਟਰਟੇਨਮੈਂਟ ਪਤਾ ਹੈ ਬਿਊਟੀਫਿਕੇਸ਼ਨ ਵੀ ਡੀਸੈਂਟਰਲਾਈਜੇਸ਼ਨ ਕੀ ਹੁੰਦਾ ਇਹੀ ਤਾਂ ਸਰ ਪਤਾ ਨਹੀਂ ਦੇਖੋ ਸੈਂਟਰਲਾਈਜੇਸ਼ਨ ਕੀ ਹੁੰਦਾ ਹੈ सर मैं दसा ਹਾਂ ਕਾਮਰਸ ਸਟੂਡੈਂਟ ਹਾਂਜੀ ਮਿਸ ਬੰਦਨਾ ਸਰ ਜਿੱਦਾਂ ਸੈਂਟਰਲਾਈਜੇਸ਼ਨ ਹੁੰਦਾ ਕਿ ਇੱਕ ਜਿੱਦਾਂ ਸੈਂਟਰ ਦੇ ਵਿੱਚ ਉੱਤੇ ਸਾਰਾ ਕੁਝ ਡਿਪੈਂਡੈਂਟ ਹੋਵੇ ਇਹਦੇ ਵਿੱਚ ਜਿੱਦਾਂ ਡੀਸੈਂਟਰਲਾਈਜੇਸ਼ਨ ਹੋ ਜਾਂਦਾ ਜਿੱਦਾਂ ਆਪਾਂ ਅਗਰ ਬਿਜ਼ਨਸ ਦੀ ਗੱਲ ਕਰੀਏ ਅਲੱਗ-ਅਲੱਗ ਏਰੀਆ ਦੇ ਵਿੱਚ ਡਿਊਟੀਜ਼ ਨੂੰ ਡਿਵਾਈਡ ਕੀਤਾ ਜਾਂਦਾ ਏਦਾਂ ਕੁਝ ਹੈ ਠੀਕ ਹੈ ਜੀ ਸੈਂਟਰਲਾਈਜੇਸ਼ਨ ਹੁੰਦਾ ਜਦੋਂ ਡਿਸੀਜਨ ਮੇਕਿੰਗ ਬਾਡੀ ਨਾ ਇੱਕੋ ਜਗ੍ਹਾ ਤੇ ਹੋਵੇ ਮਤਲਬ ਡਿਸੀਜਨ ਮੇਕਿੰਗ ਬਾਡੀ ਕਹਤਾ ਡਿਸੀਜਨ ਮੇਕਿੰਗ ਪਾਵਰ ਨਾ ਇੱਕੋ ਜਗ੍ਹਾ ਤੇ ਹੋਵੇ ਜਿੱਦਾਂ ਮੈਂ ਲੈਟਸ ਸਪੋਜ਼ ਤੇ ਜੇ ਮੇਰੀ ਕੋਈ ਕੰਪਨੀ ਹੈ ਤੇ ਜੇ ਸਾਰੀ ਪਾਵਰ ਮੇਰੇ ਕੋਲ ਹੀ ਹੈ ਡਿਸੀਜਨ ਲੈਣ ਦੀ ਤਾਂ ਉਹ ਡੀਸੈਂਟਰਲਾਈਜੇਸ਼ਨ ਉਹ ਸੈਂਟਰਲਾਈਜੇਸ਼ਨ ਹੈ ਬਟ ਲੈਟਸ ਸਪੋਜ਼ ਹੁਣ ਜਿੱਦਾਂ ਆਪਾਂ ਕੋਈ ਟੀਚਰਸ ਹੈ 3-4 ਟੀਚਰਸ ਹੈ ਠੀਕ ਹੈ ਸੋ ਮੈਂ ਉਹਨਾਂ ਨੂੰ ਅਲੱਗ-ਅਲੱਗ ਕੀ ਦਿੱਤੀ ਹੋਈ ਹੈ ਪਾਵਰਸ ਦਿੱਤੀਆਂ ਹੋਈਆਂ ਕਿ ਆਹ ਵਾਲਾ ਸਿਸਟਮ ਤੁਹਾਡਾ ਹੈ ਆਹ ਵਾਲਾ ਸਿਸਟਮ ਤੁਹਾਡਾ ਹੈ ਆਹ ਵਾਲਾ ਸਿਸਟਮ ਤੁਹਾਡਾ ਹੈ ਇਹ ਤੁਸੀਂ ਮੈਨੇਜ ਕਰਨਾ ਹੈ ਤੇ ਉਹਦੇ ਸਾਰੇ ਡਿਸੀਜਨਸ ਵੀ ਤੁਹਾਡੇ ਹੈ ਸਮਝ ਪਾ ਰਹੇ ਹੋ ਮੈਂ ਕੀ ਕਰ ਰਿਹਾ that means ਮੈਂ ਉਸ ਕੇਸ ਦੇ ਵਿੱਚ ਕੀ ਕਰ ਦਿੱਤੀ ਡੀਸੈਂਟਰਲਾਈਜੇਸ਼ਨ ਦੇ ਵਿੱਚ ਨਾ ਜਿਹੜੀ ਪਾਵਰ ਹੈ ਉਹ ਡੈਲੀਗੇਟ ਕਰ ਦਿੱਤੀ ਜਾਂਦੀ ਹੈ ਅੱਗੇ ਸਟਾਫ ਦੇ ਵਿੱਚ ਜਾਂ ਅੱਗੇ EMPLOYEES ਦੇ ਵਿੱਚ ਪਾਵਰ ਨੂੰ ਡੈਲੀਗੇਟ ਕਰ ਦਿੱਤਾ ਜਾਂਦਾ ਡੈਲੀਗੇਟ ਦਾ ਮਤਲਬ ਹੁੰਦਾ ਪਾਵਰ ਡਿਊਟੀਜ਼ ਤੇ ਰਿਸਪੌਂਸਿਬਿਲਿਟੀਜ਼ ਦੇ ਦੇਣਾ ਕੁਝ ਸਮਝ ਆ ਗਿਆ ਹਾਂਜੀ ਸ਼ੁਰੂ ਕਰੀਏ ਪਹਿਲਾਂ ਆਪਾਂ ਇੱਥੋਂ ਪੜ੍ਹਦੇ ਹਾਂ ਕਿ ਕਿਹੜੇ ਵਰਡਸ ਨੂੰ ਆਪਾਂ ਚੈੱਕ ਕਰੀਏ ਜਿੱਥੋਂ ਸਾਨੂੰ ਛੇਤੀ ਆਨਸਰ ਮਿਲ ਜਾਏਗਾ ਸੋ ਵੈਨ ਸਿੰਗਾਪੁਰ ਬਿਕੇਮ ਐਨ ਇੰਡੀਪੈਂਡੈਂਟ ਸੈਲਫ ਸਫੀਸ਼ੀਐਂਟ ਸਟੇਟ ਇੱਥੇ ਆਪਾਂ ਨੂੰ ਇੰਡੀਪੈਂਡੈਂਟ ਤੇ ਸੈਲਫ ਸਫੀਸ਼ੀਐਂਟ ਸਟੇਟ ਦੀ ਗੱਲ ਇੱਕੋ ਹੀ ਹੈ ਸਟੇਟ ਇਟ ਡਿਸਾਈਡਡ ਟੂ ਬਿਲਡ ਅਪ ਇਟਸ ਡੈਸ਼ ਸੋ ਬਿਲਡ ਅਪ ਦਾ ਮਤਲਬ ਕੀ ਹੁੰਦਾ ਹੈ ਜਲਦੀ ਦੱਸੋ ਬਿਲਡ ਅਪ ਬਣਾਉਣਾ ਹੀ ਹੋ ਗਿਆ ਨਾ ਬਣਾਉਣਾ and government organizations were created to support this policy government organization ਬਣਾਤਾ ਸੀ policy ਨੂੰ support ਕਰਨ ਲਈ ਠੀਕ ਹੈ ਜੋ ਕੁਝ ਵੀ ਬਣਾਉਣਾ ਹੋਏਗਾ ਆਪਾਂ ਦੇਖਾਂਗੇ however this initial plan met with limited success due to shortage of something so ਸਾਨੂੰ actually limited success ਕਰ ਲਈ ਸੀਗੀ ਸ਼ਾਰਟੇਜ ਸੀਗੀ ਕੋਈ ਕਿਸੇ ਚੀਜ਼ ਦੀ ਸ਼ਾਰਟੇਜ ਆਫ ਡੈਸ਼ ਐਂਡ ਲੈਂਡ ਇਹਦਾ ਮਤਲਬ ਦੋ ਚੀਜ਼ਾਂ ਦੀ ਸ਼ਾਰਟੇਜ ਸੀ ਇੱਕ ਲੱਭ ਲੈਣੀ ਆਪਾਂ ਇੱਕ ਹੈਗੀ ਹੈ it was therefore decided to develop the dash sector of the economy instead
ठीक है जी. Singapore is now the leading city, but planners are working to ensure that its economy continues to grow. ठीक है. सिंगापुर लीडिंग सिटी है, मतलब पहले ही काफी आगे है, बट ਇਹਦੇ प्लानर्स है वो वर्क कर रहा है कि ये कंटिन्यू करे, आगे बढ़ ही रहे. In contrast to previous policies they against previous policies they against 2 minute hold करो. in contrast to the previous policies, there is emphasis on dash. Emphasis ਕੀ ਹੁੰਦਾ? सर जोर दे सर मैं क्या एम्फेसिस का मतलब होता है किसी चीज पे जोर देना, फोकस करना होता है. बिल्कुल ठीक है जी, जोर देना, किसी चीज से खास ध्यान देना, फोकस करना. और कहते हैं previous policies against there is emphasis on dash, किसी खास चीज से emphasis है. In addition, land will be recovered to extend the financial district and provide dash as well as housing. अच्छा जी. The government also plans to improve the quality of Singapore's environment. Quality है ਜਿਹੜੀ Singapore ਦੀ environment ਉਹ ਵੀ improve ਕਰਨੀ ਹੈ, but due to the shortage of natural landscape ਦੀ shortage ਕਰਕੇ it will concentrate instead on what is called dash. एक कहते instead मतलब ਉਹਦੀ ਬਜਾਏ कहते concentrate ਕਰੂਗੇ dash ਤੇ. ਹੁਣ ਆਪਾਂ ਸਾਰੇ words ਇਹ ਲੱਭ ਲੈਣੇ ਆ. Independent, build up, shortage, land, emphasis, housing, environment, quality ਤੇ landscape. चलो वैसे थोड़ा लेंथी है, सो क्योंकि ये स्टार्टिंग ਦੇ ਕੁਐਸਚਨ ਸੀਗੇ, ਉਸ ਤੋਂ ਬਾਅਦ ਸਾਡੇ ਕੋਲ ਟਰੂ ਫਾਲਸ ਨੋਟ ਗਿਵਨ ਹੈ. ਮੇਰੇ ਖਿਆਲ ਨਾਲ ਫਸਟ ਹਾਫ ਦੇ ਵਿੱਚ ਸਾਨੂੰ ਆਹ ਕੁਐਸਚਨਸ ਮਿਲ ਜਾਣੇ ਆ, ਸੈਕੰਡ ਹਾਫ ਦੇ ਵਿੱਚ ਸਾਨੂੰ ਬਾਕੀ ਕੁਐਸਚਨਸ ਮਿਲਣੇ ਚਾਹੀਦੇ ਆ. ਮੇਰੇ ਹਿਸਾਬ ਨਾਲ ਇਦਾਂ ਹੋਣਾ ਚਾਹੀਦਾ. ਸੋ ਆਪਾਂ ਟਰਾਈ ਕਰਦੇ ਹਾਂ, ਸਟਾਰਟ ਕਰਦੇ ਹਾਂ. ਸੋ ਆਪਾਂ ਪਹਿਲਾਂ ਸਟਾਰਟ ਕਰਨਾ ਹੈ. ਇੰਡੀਪੈਂਡੈਂਟ ਹੋ ਗਿਆ, ਬਿਲਡ ਅਪ ਕੀਤਾ ਹੈ, ਸ਼ਾਰਟੇਜ, ਲੈਂਡ. In 1995, newly independent island state was cut off from its hinterland, and so it set about pursuing a survival strategy. The good international communication it already enjoyed provided a useful base. So it decided to build up its dash, and government organizations were created to support this policy. हाँ जी मैडम दसो आप की लिखी है पढ़ ले यह लाइन. की मतलब है प्रीति है चले गए? मिस प्रीति तुसी यहाँ पढ़ लिया? कोई ना समय नहीं है, सो आप पढ़ लेने हैं. द गुड इंटरनेशनल कम्युनिकेशन, सो जो मर्जी आंसर दे सकता है. द गुड इंटरनेशनल कम्युनिकेशन इट ऑलरेडी इंजॉयड provided a useful base. So ਜਿਹੜੀ ਚੰਗੀ ਇੰਟਰਨੈਸ਼ਨਲ ਕਮਿਊਨੀਕੇਸ਼ਨ ਜਿਹੜੀ ਉਹਨਾਂ ਕੋ ਪਹਿਲਾਂ ਹੀ ਸੀਗੀ, ਇੰਜੋਏ ਕਰਦੇ ਸੀ ਉਹਨੇ ਵਧੀਆ ਯੂਸਫੁਲ ਬੇਸ ਦਿੱਤਾ. ਬਟ ਇਟ ਵਾਸ ਡਿਸਾਈਡਡ ਦੈਟ ਇਫ ਸਿੰਗਾਪੁਰ ਵਾਸ ਟੂ ਸਿਕਿਉਰ ਇਟਸ ਇਕਨੋਮਿਕ ਫਿਊਚਰ ਇਟ ਮਸਟ ਡਿਵੈਲਪ ਇਟਸ ਇੰਡਸਟਰੀ. ਬਟ ਇਹ ਡਿਸਾਈਡ ਕੀਤਾ ਗਿਆ ਜੇ ਉਹਨਾਂ ਨੂੰ ਪੈਸਾ ਇਕਨੋਮਿਕ ਫਿਊਚਰ ਵਧੀਆ ਚਾਹੀਦਾ ਹੈ ਤਾਂ ਉਹਨਾਂ ਨੂੰ ਇੰਡਸਟਰੀ ਡਿਵੈਲਪ ਕਰਨੀ ਪਏਗੀ. ਟੂ ਦਿਸ ਐਂਡ ਇਹਨੂੰ ਪ੍ਰਾਪਤ ਕਰਨ ਲਈ ਨਿਊ ਇੰਸਟੀਟਿਊਸ਼ਨ ਸਟਰਕਚਰਸ ਵਰ ਨੀਡਡ ਟੂ ਫੈਸਿਲਿਟੇਟ ਡਿਵੈਲਪ ਐਂਡ ਕੰਟਰੋਲ ਫੋਰਨ ਇਨਵੈਸਟਮੈਂਟਸ. ਨਵੀਆਂ ਇਨਵੈਸਟਮੈਂਟ ਚਾਹੀਦੀਆਂ ਸੀਗੀਆਂ. ਸੋ ਕੀ ਬਿਲਡ ਅਪ ਕਰਨਾ ਸੀ? Industry. Very good. Next है. Sorry. However, its initial plan met with limited success due to shortage of dash and land. But ज़्यादा success नहीं मिली क्योंकि shortage थी land दी तो dash थी. ठीक है. One of the most important of these economic development. आ गया आंसर? हाँ जी सर. क्योंकि गवर्नमेंट ने रियलाइज किया ड्यू टू लिमिट्स मतलब शॉर्टेज हो गया ना बोथ वर्कफोर्स दा ते लैंड करके. ठीक है. इट्स लेबर इंटेंसिव इंडस्ट्री वर बिकमिंग इनक्रीजिंगली अनकंपिटिटिव बन रही है. सक्सेसफुल नहीं ना हुई फिर वर्कफोर्स लेबर हो सकता है. हाँ जी सर. हाँ जी. शॉर्टेज ऑफ सर्विस नहीं आना. सो की आंसर आ जाएगा वर्कफोर्स तो पहले क्या सी
work, Industry. labor. Next है जी, it has therefore decided to develop the dash sector of the economy instead. So ਉਹਦੀ instead ਉਹਨਾਂ ਦੀ ਜਗ੍ਹਾ ਤੇ, so ਉਹਦੀ ਜਗ੍ਹਾ ਤੇ ਉਹਨਾਂ ਨੇ ਕੀ decide ਕੀਤਾ ਕਿ develop ਕਰਨਾ ਹੈ the dash, ਕੀ develop ਕਰਨਾ ਹੈ. So the economic committees was established which concluded that Singapore should focus on developing as a service center and seek to attract companies and customers. So आगे आंसर, Service, सर्विस service center. ये कुछ ज्यादा ही सौखे नहीं. हाँ जी सर पीस ऑफ केक अच्छा जी, पीस ओके. अच्छा ਹੁਣ ਮੈਂ ਨਹੀਂ ਪੜਦਾ, ਅੱਗੇ ਤੁਸੀਂ ਦੱਸੋ. ਸਿੰਗਾਪੁਰ ਇਜ਼ ਨਾਓ ਅ ਲੀਡਿੰਗ ਸਿਟੀ ਬਟ ਪਲੈਨਰਸ ਆਰ ਵਰਕਿੰਗ ਟੂ ਇਨਸ਼ੋਰ ਦੈਟ ਇਟਸ ਇਕਨੋਮਿਕ ਕੰਟੀਨਿਊ ਟੂ ਗਰੋ. ਠੀਕ ਹੈ ਜੀ, ਪਹਿਲੇ ਲੀਡਿੰਗ ਹੈ ਤੇ ਉਹ ਗਰੋ ਕਰੂਗੇ. ਇਨ ਕੰਟਰਾਸਟ ਟੂ ਪ੍ਰੀਵੀਅਸ ਪਾਲਿਸੀ, ਪਹਿਲੇ ਪਾਲਿਸੀ ਆਪੋਜ਼ਿਟ, देयर इज एम्फेसिस ऑन डैश. ਹਾਂਜੀ, ਇਹ ਦੱਸੋ ਕੀ ਆਨਸਰ ਹੈ ਜੀ. ਕਰਨ ਤੁਸੀਂ ਦੱਸੋ ਜੀ. प्रीवियस पॉलिसी देखनी पैनी ਸਰ ਜਿਹੜਾ ਪੈਰਾਗ੍ਰਾਫ ਹੈ ਨਾ ਸਿੰਗਾਪੁਰ ਵਾਲਾ ਪੈਰਾਗ੍ਰਾਫ, ਹਾਂਜੀ ਉੱਥੇ ਲਾਸਟ ਲਾਈਨ ਸਰ ਲਿਖਿਆ ਐਂਡ ਸੋ ਦੀ ਲੇਟੈਸਟ ਪਲਾਨ ਫਰੋਮ ਪ੍ਰੀਵੀਅਸ ਪਲਾਨ ਬਾਈ ਹੈਵਿੰਗ ਅ ਸਟਰੋਂਗ ਡੈਸ਼ ਸੀ ਆਗੇ ਸਰ ਲਿਖਿਆ ਡਿਸੈਂਟਰਲਾਈਜੇਸ਼ਨ ਪਾਲਿਸੀ. ਇਹ ਸਰ ਡਿਸੈਂਟਰਲਾਈਜੇਸ਼ਨ ਪਾਲਿਸੀ ਆਣਾ ਮੈਨੂੰ ਲੱਗਦਾ ਇਹਦਾ ਆਨਸਰ. ਠੀਕ ਹੈ. ਸੋ ਦਾ ਲੇਟੈਸਟ ਪਲਾਨ ਡੇਵੀਏਟਸ ਹੁੰਦਾ ਹੈ ਡਿਫਰੈਂਟ, ਮਤਲਬ ਡੇਵੀਏਟ ਹੁੰਦਾ ਮਤਲਬ ਉਹ ਤੋਂ ਮੁੜ ਗਿਆ, ਮਤਲਬ ਡਿਫਰੈਂਟ ਹੋ ਗਿਆ ਫਰਮ ਦ ਪ੍ਰੀਵੀਅਸ ਪਲਾਨ ਬਾਈ ਹੈਵਿੰਗ ਅ ਸਟਰੋਂਗ ਡਿਸੈਂਟਰਲਾਈਜੇਸ਼ਨ ਪਾਲਿਸੀ. ਠੀਕ ਹੈ. ਸੋ ਫਿਰ ਪ੍ਰੀਵੀਅਸ ਪਲਾਨ ਉਹਨਾਂ ਨੇ ਦੱਸਤਾ ਪਹਿਲਾਂ, ਪਰ ਪ੍ਰੀਵੀਅਸ ਪਲਾਨ ਸੀਗਾ ਜਿਹੜਾ ਹਾਂਜੀ ਉਹਨਾਂ ਨਾਲੋਂ ਉਸ ਤੋਂ ਡਿਫਰੈਂਟ ਬਾਅਦ ਹੈ. ਦੱਸਿਆ. ਹਾਂ ਸੋ ਬਿਲਕੁਲ ਠੀਕ ਹੈ ਜੀ. ਐਮਫੈਸਿਸ ਔਨ, देयर इज एम्फेसिस ऑन. सो डिसेंट्रलाइजेशन कर लिए. हाँ जी सर वेरी गुड. नेक्स्ट प्रीति, ਜੇ ਤੁਸੀਂ 10 ਸਾਲ ਦਾ ਆਨਸਰ ਦਿਓ ਨੈਕਸਟ. ਹਾਂਜੀ ਸਰ ਜ਼ਰੂਰ. In addition, land will be recovered to extend the financial district and provide dash as well as housing. ਠੀਕ ਹੈ. ਉਸ ਤੋਂ ਇਲਾਵਾ ਲੈਂਡ ਵਿਲ ਬੀ ਰਿਕਵਰਡ ਨੂੰ ਰਿਕਵਰ ਕੀਤਾ ਜਾਏਗਾ ਟੂ ਐਕਸਟੈਂਡ ਦਾ ਫਾਈਨੈਂਸ਼ੀਅਲ ਡਿਸਟ੍ਰਿਕਟ, ਡਿਫਰੈਂਸ਼ੀਅਲ ਡਿਸਟ੍ਰਿਕਟ ਨੂੰ ਐਕਸਪੈਂਡ ਕਰਨ ਦੇ ਲਈ ਐਂਡ ਪ੍ਰੋਵਾਈਡ ਡੈਸ਼ ਐਸ ਵੈਲ ਐਸ ਹਾਊਸਿੰਗ, ਤੇ ਡੈਸ਼ ਤੇ ਹਾਊਸਿੰਗ ਪ੍ਰੋਵਾਈਡ ਕਰਨ ਦੇ ਲਈ. Major resistance center, but this does not mean that resistance center will be. ਸਰ ਮੈਨੂੰ ਮਿਲ ਗਿਆ. ਇਹ ਤੂੰ ਚੁੱਪ ਕਰਦਾ. हाँ जी सर मैंने भी मिल गया. ਸਰ ਲਾਸਟ ਤੇ ਆ to include housing and entertainment. ਉੱਥੇ ਆ ਸਰ ਸੋ ਕੀ ਆਨਸਰ ਦਈਏ ਇਹਦਾ? entertainment Entertainment. but ਹਾਂਜੀ ਐਂਟਰਟੇਨਮੈਂਟ. entertainment. ਇਸ ਦਾ ਹੋਰ ਵੀ ਆਨਸਰ ਹੈ? नहीं सर ਨਹੀਂ. ਲਾਸਟ ਆਨਸਰ ਕੌਣ ਦੇਗਾ? ਮੋਨਿਕਾ. The government also plans to improve the quality of Singapore environment. ठीक है जी, but due to the shortage of natural landscape, it will concentrate instead on what is called dash. ठीक है जी, उदा improve quality of environment ਨੂੰ improve ਕਰਨਾ ਚਾਹੁੰਦੇ ਆ, but shortage of natural landscape ਮਤਲਬ ਜਗ੍ਹਾ ਇੰਨੀ ਹੈ ਨਹੀਂ, ਸੋ ਕਿਤੇ concentrate ਕਰ ਰਹੇ ਹੋ what is called dash ਤੇ concentrate ਕਰ ਰਹੇ ਹੋ. green room. Beautification. वंदना ਤੁਸੀਂ आंसर दो. Beautification. Correct answer क्या है? Beautification. So environment policy is therefore very much concerned with making the built environment greener by introducing more plants, which is referred to as beautification of Singapore. So basically, ਉਹ ਕਹਿੰਦਾ ਸੀ more and more remaining open areas will be developed, and the only natural landscape surviving will be small zone in the center of the island, which serves as a water catchment area. ਤੇ ਉਹਨਾਂ ਕੋਲ ਵੈਸੇ ਵੀ ਉਹ ਕਹਿੰਦਾ ਸੀ the lower housing density will put considerable pressure on the very limited land available for development, and this creates problem for another
ਆਫ ਦਾ ਪਲਾਨਸ ਏਮ, ਮਤਲਬ ਲੈਂਡ ਇੰਨਾ ਸੀਗਾ ਨਹੀਂ, ਸੋ ਕੀ ਕਰਦੇ। ਤਾਂ ਫਿਰ ਉਹਨਾਂ ਨੇ ਕੀ ਕੀਤਾ, এনवायरमेंट ਪਾਲਿਸੀ ਜਿਹੜੀ ਕੰਸਰਨ ਸੀ ਕਿ ਇਹਨਾਂ ਕੰਸਰਨ ਸੀ ਗ੍ਰੀਨਰ, ਮਤਲਬ ਚੀਜ਼ਾਂ ਜ਼ਿਆਦਾ ਪਲਾਂਟ ਲਾ ਕੇ ਗ੍ਰੀਨਰੀ ਕਰ ਦੋ। ਤੇ ਐਕਚੁਅਲੀ ਉਸ ਚੀਜ਼ ਨੂੰ ਕੀ ਕਿਹਾ ਜਾਂਦਾ ਸੀ? ਬਿਊਟੀਫਿਕੇਸ਼ਨ ਆਫ ਸਿੰਗਾਪੁਰ। ਬਿਊਟੀਫਿਕੇਸ਼ਨ। ਕਲੀਅਰ ਹੋ ਗਿਆ? ਹਾਂਜੀ ਸਰ। ਇਹ ਮਿਲਣਾ ਚਾਹੀਦਾ ਸੀ ਵੈਸੇ ਬਿਊਟੀਫਿਕੇਸ਼ਨ ਵਰਡ ਦੇ ਪਾਸੇ 3 ਹੈ ਤੇ ਟਰੂ ਫਾਲਸ ਨਾਟ ਗਿਵਨ। ਆਫਟਰ 1965 the Singaporean government switched the focus of the island's economy। 1965 ਤੋਂ ਬਾਅਦ ਉਹਨਾਂ ਨੇ ਆਪਣਾ ਫੋਕਸ ਸ਼ਿਫਟ ਕਰ ਲਿਆ ਆਈਲੈਂਡ ਇਕਨੋਮੀ ਦਾ। The creation of Singapore's financial center was delayed while a suitable site was found। The creation of Singapore's financial delay ਹੋ ਗਿਆ। ਸੋ ਫਾਈਨੈਂਸ਼ੀਅਲ ਸੈਂਟਰ ਦਾ ਬਣਾਉਣਾ ਡਿਲੇ ਹੋ ਗਿਆ ਵਾਈਲ ਏ ਸੁਟੇਬਲ ਸਾਈਟ ਵਾਜ਼ ਫਾਊਂਡ। ਹਾਲਾਂਕਿ ਸੁਟੇਬਲ ਸਾਈਟ ਮਿਲ ਗਈ ਸੀ ਬਟ ਸੈਂਟਰ ਬਣਿਆ ਨਹੀਂ। ਸਮਝ ਆ ਰਿਹਾ? ਨਹੀਂ ਸਰ, ਇੱਕ ਵਾਰ ਫਿਰ। The creation was delayed। ਕਾਹਦਾ ਕ੍ਰੀਏਸ਼ਨ? ਸਿੰਗਾਪੁਰ ਫਾਈਨੈਂਸ਼ੀਅਲ ਸੈਂਟਰ ਦਾ ਸਿੰਗਾਪੁਰ ਫਾਈਨੈਂਸ਼ੀਅਲ ਸੈਂਟਰ ਦਾ was delayed ਹਾਂਜੀ while ਜਾਂ however ਜਾਂ but a suitable site was found। ਪਰ ਇੱਕ ਹਾਲਾਂਕਿ ਇੱਕ suitable ਸਾਈਟ ਮਿਲ ਗਈ ਸੀ। Singapore's 4 regional centers will eventually be the same size as its central business district। So basically ਜਿਹੜੇ ਰੀਜਨਲ ਸੈਂਟਰਸ ਹੈ ਉਹਨਾਂ ਦਾ ਸਾਈਜ਼ ਕੀ ਹੋਏਗਾ? ਸੇਮ। ਇੱਥੇ ਆਪਾਂ ਰੀਜਨਲ ਸੈਂਟਰਸ ਲੱਭਣੇ ਆ, ਇੱਥੇ ਫਾਈਨੈਂਸ਼ੀਅਲ ਸੈਂਟਰ ਲੱਭਣਾ। ਸੋ ਬਿਜ਼ਨਸ ਡਿਸਟ੍ਰਿਕਟ ਵਾਂਗੂ ਸੇਮ ਸਾਈਜ਼ ਹੋਊਗਾ। ਸਾਈਜ਼ ਦੀ ਗੱਲ ਦੇਖਣੀ ਆ ਆਪਾਂ, ਇੱਥੇ ਡਿਲੇ ਦੀ ਗੱਲ ਦੇਖਣੀ ਆ। ਇੱਥੇ switched its focus to island economy। switch ਕਰ ਦਿੱਤਾ ਉਹਨੇ focus to island economy। Planners have modeled new urban developments on other coastal cities। Planners ਨੇ model ਕੀਤਾ new urban developments on other coastal cities। Plants and trees are all amongst the current priority for Singapore's city planners। Plants and trees current priority ਸੀਗੀ ਸਿੰਗਾਪੁਰ ਦੇ city planners ਦੀ। ਇਹ ਜਿਹੜਾ ਵਰਡ ਹੈ ਟਰੂ ਫਾਲਸ ਨਾਟ ਗਿਵਨ ਦੇ ਵਿੱਚੋਂ ਜਿਹੜਾ 24th ਹੈ ਆਨਸਰ, ਉਹ ਮੈਂ ਟਰੂ ਕਰ ਰਿਹਾ। ਕਿਉਂ? ਕਿਉਂਕਿ ਉੱਥੇ ਲਿਖਿਆ ਹੋਇਆ ਸੀ ਕਿ ਸਿੰਗਾਪੁਰ ਨੇ ਜਿਹੜੀ ਪਹਿਲਾਂ ਜਿਹੜਾ ਉਹਨਾਂ ਦਾ ਕੰਮ ਸੀਗਾ ਉਹ ਪਹਿਲਾਂ ਸੀ ਕਿ ਉਹਨੂੰ এনवायरमेंट ਵਧੀਆ ਬਣਾਉਣਾ, ਬਟ ਫਾਈਨਲੀ ਉਹਨਾਂ ਨੇ ਉਹਨੂੰ ਸੋਹਣਾ ਬਣਾਉਣ ਤੇ ਲਗਾਤਾ ਸੀ ਤੇ ਉਹ ਚ ਪਲਾਂਟਸ ਤੇ ਟਰੀਜ਼ ਲਗਾਏ ਸੀ। ਹਾਲੇ ਮੈਂ ਟਰੂ ਕਰ ਰਿਹਾ, ਬਾਕੀ ਦੇਖਦੇ ਹਾਂ ਜੇ ਗਲਤ ਹੋ ਗਿਆ। ਦ ਗਵਰਨਮੈਂਟ ਹੈਜ਼ ਇਨੈਕਟਡ ਨਿਊ ਲਾਜ਼ ਟੂ ਪ੍ਰੋਟੈਕਟ ਸਿੰਗਾਪੁਰਸ ਓਲਡ ਬਿਲਡਿੰਗਸ। ਸਿੰਗਾਪੁਰ ਦੀਆਂ ਪੁਰਾਣੀ ਬਿਲਡਿੰਗਸ ਨੂੰ ਬਚਾਉਣ ਦੇ ਲਈ ਨਵਾਂ ਕੀ ਬਣਿਆ? ਲਾਅ। ਇਹ ਤਾਂ ਆਪਾਂ ਇੱਥੇ ਪਲਾਂਟਸ ਐਂਡ ਟਰੀਜ਼ ਦੇਖੇ ਸੀ ਨਾ, ਇਹਦੇ ਕੋਲ ਹੀ ਦੇਖਦੇ ਹਾਂ। ਅੱਛਾ, ਉਸ ਤੋਂ ਬਾਅਦ ਸਿੰਗਾਪੁਰ ਵਿਲ ਫਾਈਂਡ ਇਟ ਡਿਫਿਕਲਟ ਟੂ ਕੰਪੀਟ ਵਿਦ ਲੀਡਿੰਗ ਸਿਟੀਜ਼ ਇਨ ਅਦਰ ਪਾਰਟਸ ਆਫ ਦਾ ਵਰਲਡ। ਸੋ ਕੰਪੀਟ ਕਰਨਾ ਉਹਦੇ ਲਈ ਉਹਨੂੰ ਕੀ ਲੱਗ ਰਿਹਾ? ਡਿਫਿਕਲਟ। ਕੰਪੀਟ ਕਰਨਾ ਡਿਫਿਕਲਟ ਹੈ ਇਹਦੇ ਲਈ। ਸੌਰੀ ਮੈਂ ਉੱਥੇ ਉੱਪਰ ਚਲਾ ਗਿਆ। ਇਹ ਕੁਐਸਚਨ ਸੀਗੇ, ਇੱਥੇ ਕੁਐਸਚਨ ਇੱਧਰ ਹੈ ਤੇ ਆਪਾਂ ਨੂੰ ਮਿਲਿਆ ਸੀ ਬਿਊਟੀਫਿਕੇਸ਼ਨ ਇੱਥੇ। ਸੋ ਹੁਣ ਆਪਾਂ ਇੱਥੋਂ ਲੱਭ ਲੈਂਦੇ ਵੈਸੇ। ਚਲੋ ਬਾਕੀ ਵੀ ਦੇਖ ਲਈ ਮੈਨੂੰ ਲੱਗਦਾ ਇੱਥੇ ਮੈਨੇ 1965 ਪਹਿਲਾਂ ਲੱਭ ਲਈਏ। एक्सक्यूज मी 1965 है। However, in 1965, the newly independent island state was cut off from its hinterland। Newly independent state was cut off from its hinterland। British merchants established a trade house in Singapore in the early 19th century. More than a century, trading interest dominated। However, in 1965, the newly independent state was cut off from its hinterland, and so it set about pursuing a survival strategy। वो अलग हो गया तो फिर उन्होंने शुरू कर लिया अपनी सर्वाइवल स्ट्रेटजी। ਚੰਗੀ ਕਮਿਊਨੀਕੇਸ਼ਨ ਉਹਨਾਂ ਕੋਲ ਸੀ, ਸੋ ਉਹਨਾਂ ਨੇ ਕਿੱਥੇ ਫੋਕਸ ਕੀਤਾ? ਇਕਨੋਮਿਕ ਫਿਊਚਰ ਨੂੰ ਡਿਵੈਲਪ ਕਰਨ ਲਈ ਇੰਡਸਟਰੀ ਤੇ ਫੋਕਸ ਕੀਤਾ। ਹੁਣ ਸਿੰਗਾਪੁਰ ਗਵਰਨਮੈਂਟ ਸਵਿਚਡ ਦਾ ਫੋਕਸ ਟੂ ਇਟਸ ਆਈਲੈਂਡਸ ਇਕਨੋਮੀ ਆਫਟਰ 1965। ਸੋ ਦੱਸੋ ਇਹ ਟਰੂ ਹੈ ਫਾਲਸ ਹੈ ਨਾਟ ਗਿਵਨ ਹੈ? 20th ਆਨਸਰ 19 ਬਿਲਕੁਲ ਇਹਦਾ ਆਨਸਰ ਕੀ ਹੈ? ਟਰੂ। ਤੇ ਸਾਫ਼-ਸਾਫ਼ ਲਿਖਿਆ ਹੋਇਆ ਹੈ
ਕਿ 1965 ਦੇ ਵਿੱਚ ਉਹ ਅਲੱਗ ਹੋ ਗਏ ਸੀਗੇ, ਬ੍ਰਿਟਿਸ਼ ਤੋਂ ਅਲੱਗ ਹੋ ਗਏ, ਇੰਡੀਪੈਂਡੈਂਟ ਹੋ ਗਏ, ਤੇ ਉਹਨੇ ਆਪਣੀ ਸਾਈਬਰ ਸਟ੍ਰੈਟਜੀ ਸ਼ੁਰੂ ਕਰ ਲਈ ਤੇ ਚੰਗਾ ਕਮਿਊਨੀਕੇਸ਼ਨ ਸਿਸਟਮ ਤਾਂ ਉਹਨਾਂ ਕੋਲ ਸੀਗਾ ਹੀ। ਇਸ ਕਰਕੇ ਉਹਨਾਂ ਨੇ ਡਿਸਾਈਡ ਕੀਤਾ ਕਿ ਸਿੰਗਾਪੁਰ ਨੂੰ ਆਪਣਾ ਇਕਨੋਮਿਕ ਫਿਊਚਰ ਨੂੰ ਸਿਕਿਉਰ ਕਰਨਾ ਪਏਗਾ, ਇਸ ਕਰਕੇ ਇੰਡਸਟਰੀਜ਼ ਡਿਵੈਲਪ ਕਰਨੀ ਹੈ। ਸੋ ਦੈਟ ਮੀਨਸ ਉਹਨਾਂ ਨੇ ਇਕਨੋਮੀ ਦੇ ਉੱਤੇ ਫੋਕਸ ਕੀਤਾ ਨਾ ਫਿਰ। Yes, sir. ਹਾਂਜੀ ਸਰ। Okay, the creation of Singapore's financial center. The creation of Singapore's financial center was delayed while the suitable site was found. So ਜਿਹੜਾ financial center ਹੈ ਉਹ delay ਹੋ ਗਿਆ ਕਿਉਂਕਿ ਹਾਲਾਂਕਿ suitable site ਮਿਲ ਗਈ ਸੀ। Financial center. क्या ਕਿਤੇ ਮਿਲ ਰਿਹਾ ਹੈ? Debates in the debates. So the latest plan from previous plan have a strong. ਦੱਸਿਆ ਸੀਗਾ ਹਨਾ ਤੁਸੀਂ ਕਿਹਦਾ ਮੀਨਿੰਗ? ਸਰ ਹੁਣੀ ਜਿਹੜਾ ਤੁਸੀਂ ਪੈਰਾਗ੍ਰਾਫ ਰੀਡ ਕਰਦੇ ਸੀਗੇ। ਹਾਂਜੀ ਹਾਂਜੀ ਆਹੀ। ਉਹ ਜ਼ਿਆਦਾ ਉੱਪਰ ਚਲੇ ਗਏ। ਤੋਮਰ ਸਿੰਘ ਡਿਲੇ ਦਾ ਮਤਲਬ ਹੁੰਦਾ ਹੈ ਡਿਲੇ ਹੋ ਗਿਆ, ਮਤਲਬ ਲੇਟ ਹੋ ਜਾਣਾ, ਲੇਟ ਹੋ ਗਿਆ, देरी ਹੋਣੀ। ਤੇ ਫਾਈਨੈਂਸ਼ੀਅਲ ਸੈਂਟਰ ਕਿਉਂ ਨਹੀਂ ਮਿਲ ਰਿਹਾ ਆਪਾਂ ਨੂੰ ਕਿਤੇ? होना ही नहीं सर। ਕੁਐਸਚਨ ਨੋਟ ਹੀ ਮਤਲਬ ਨਹੀਂ ਸਰ ਤਾਂ ਹੋਣਾ ਚਾਹੀਦਾ। ਨਹੀਂ ਹੋ ਮਿਲਿਆ ਤਾਂ ਆਪਾਂ ਨੋਟ ਕਿਉਂ ਕਰ ਦਾਂਗੇ? सर फाइनेंशियल एजेंसी से लिखी आ नीचे। ਕਿੱਥੇ? ਹਾਂਜੀ ਸਰ, ਗਵਰਨਮੈਂਟ ਫਾਈਨੈਂਸ਼ੀਅਲ ਏਜੰਸੀ। पता नहीं The district now house all the major companies and various government financial agencies. हो रही कुछ ਅੱਛਾ, ਇੱਥੇ ਆਪਾਂ ਦੇਖਦੇ the land required for this service sector orientation had been acquired in the early 1970. ਠੀਕ ਹੈ, land ਮਿਲ ਗਿਆ ਸੀ when the government realized that it lacked the banking infrastructure for a modern economy. ਜਦੋਂ ਗਵਰਨਮੈਂਟ ਨੂੰ ਇਹ ਪਤਾ ਲੱਗਾ ਕਿ ਉਹਨਾਂ ਕੋਲ ਬੈਂਕਿੰਗ ਇਨਫਰਾਸਟ੍ਰਕਚਰ ਨਹੀਂ ਹੈ, so the new banking and corporate district known as Golden Shoe, ਆਹ ਹੀ ਹੈ financial center, banking ਨੂੰ ਹੀ ਕਹਿੰਦੇ ਆ, corporate district known as Golden Shoe was planned, incorporating the historical commercial area. This district now house all the major companies and various government financial agencies. ਬਿਲਕੁਲ ਸਹੀ ਹੈ। ਸੋ ਇਹ ਆਨਸਰ ਜਿਹੜਾ ਹੈ ਇਹ ਫਾਲਸ ਹੈ, ਡਿਲੇ ਨਹੀਂ ਹੋਇਆ, ਬਣ ਗਿਆ ਸੀ, ਹਾਂਜੀ ਸਾਈਟ ਮਿਲ ਗਈ ਸੀ। ਸਿੰਗਾਪੁਰਸ 4 ਰੀਜਨਲ ਸੈਂਟਰਸ ਵਿਲ ਇਵੈਂਚੁਅਲੀ ਬੀ ਸੇਮ। ਸਿੰਗਾਪੁਰ ਦੇ 4 ਰੀਜਨਲ ਸੈਂਟਰਸ ਉਹ ਸੇਮ ਸਾਈਜ਼ ਦੇ ਸੀਗੇ ਐਜ਼ ਇਟਸ ਸੈਂਟਰਲ ਬਿਜ਼ਨਸ ਡਿਸਟ੍ਰਿਕਟ। Planners have modeled new urban development on other coastal cities. Regional center ਦੇਖੋ ਕਿੱਥੇ? Regional center सर नीचे है किथे? the plan makes provision major regional center. The plan makes provision for 4 major regional centers, each serving NA people, but it does not mean that existing central business district will not also grow. ਉਹਨਾਂ ਨੇ ਵੀ grow ਕਰਨਾ ਸੀ। Major extension plan around Marina Bay cities, especially those with water center area, and so that the project involves major Paris have been already developed conference exhibition. The facilities are the economic proportion include the housing and entertainment. So नहीं ਇਹਦੇ ਬਾਰੇ ਗੱਲ ਨਹੀਂ ਹੋਈ। ਸਾਈਜ਼ ਦੇ ਬਾਰੇ ਕਿਤੇ ਵੀ ਕੋਈ ਗੱਲ ਨਹੀਂ ਹੋਈ। Next ਹੈ planners have modeled new urban development on other coastal cities. ਹੋਰ ਵੀ ਦੇਖ ਲਈਏ। Plants and trees were ਇੱਥੇ ਤਾਂ ਹੋ ਗਿਆ ਸੀ। The government has enacted new laws to protect Singapore old building. Urban development, other coastal cities ਦੀ ਗੱਲ ਹੋਈ ਹੈ। New law ਦੀ ਗੱਲ ਹੋਏਗੀ ਬਿਲਡਿੰਗਸ ਨੂੰ ਬਚਾਉਣ ਦੇ ਲਈ ਤੇ compete ਕਰਨਾ difficult ਹੈ। Urban center beautification ਇਹ ਤਾਂ ਹੋ ਗਿਆ, ਇੱਥੇ ਹੀ ਹੈ ਫਿਰ urban center ਉੱਪਰ ਹੀ ਹੈ ਇਹ ਤੋਂ ਉੱਪਰ। Planners have modeled new urban developments on other coastal cities. ਇਸੇ ਪੈਰਾਗ੍ਰਾਫ 'ਚ ਟਰਾਈ ਕਰੋ।
ਜੇ ਮਿਲ ਜਾਏ ਤਾਂ। ਮੇਜਰ ਲੈਂਡ ਰੀਕਲੇਮੇਸ਼ਨ ਕੀ ਹੁੰਦਾ ਸਰ? ਕਿਹੜਾ ਰੀਕਲੇਮੇਸ਼ਨ ਕਿੱਥੇ ਲਿਖਿਆ ਹੈ? ਸਰ ਐਂਟਰਟੇਨਮੈਂਟ ਤੋਂ ਉੱਪਰ 4th ਲਾਈਨ। The project involves major land reclamation. Reclaim ਹੁੰਦਾ ਮਤਲਬ ਵਾਪਸ claim ਕਰਨਾ, ਦਾਵਾ ਕਰ ਦੇਣਾ, of any hectares in total. Paris part of this has already been developed in the conference which shown the rest of the use for other facilities. However, the need for vitality has been recognized in the mixed zone approach have been adopted to include housing and entertainment. The plan of major extension marina. One example of other world site. A major extension planned around Marina Bay draws on example of other world sites, especially those with waterside central areas such as Sydney and Francisco. The project involves major land reclamation. The major extension planned around Marina Bay draws an example of other world sites, especially those with waterside central areas such as Sydney and San Francisco. The project involves major land reclamation of N hectares in total. The plan makes provision for 4 major regional centers serving N people, but does not mean that existing central business districts will not grow. Part of this has already been developed as a conference and exhibition zone, and rest will be used for other facilities. Is to broaden conception of what contributes to economic success and to high quality. Any sir? So most likely ਜਿਹੜਾ part ਹੈ ਨਾ, a major extension planned around Marina Bay draws an example of other world sites, especially those with waterside central areas such as Sydney and San Francisco. Question sega, planners have modeled new urban developments on other coastal sites. Sydney coastal area ਹੀ ਆਦਾ। ਹਾਂਜੀ ਬਿਲਕੁਲ, ਉਹ ਕਹਿੰਦਾ a major extension planned around Marina Bay draws on examples of other world sites, especially those with waterside central areas such as Sydney and San Francisco. 2 minutes. ਕੋਸਟਲ ਏਰੀਆ ਸਰ ਬੀਚ ਵਾਲਾ ਏਰੀਆ ਹੁੰਦਾ। ਇਹਦਾ ਮਤਲਬ ਕੀ ਹੈ ਪਹਿਲਾਂ ਦੇਖਦੇ ਹਾਂ। ਉਹ ਕਹਿੰਦੇ ਪਲੈਨਰਸ ਹੈ ਜਿਹੜੇ, ਉਹਨਾਂ ਨੇ ਮਾਡਲ ਬਣਾਇਆ ਨਿਊ ਅਰਬਨ ਡਿਵੈਲਪਮੈਂਟ ਦਾ ਕਿਤੇ ਬੇਸਡ ਅਦਰ ਕੋਸਟਲ ਸਾਈਟਸ ਦੇ ਉੱਤੇ ਦੇਖ ਕੇ। ਫੋਰ ਐਗਜ਼ਾਮਪਲ ਜਿੱਦਾਂ ਤੁਸੀਂ ਕੋਈ ਆਪਣਾ ਘਰ ਬਣਾ ਰਹੇ ਹੋ ਕਿਸੇ ਹੋਰ ਦੇ ਡਿਜ਼ਾਈਨ ਨੂੰ ਦੇਖਦੇ ਹੋਏ, ਕੁਛ ਏਦਾਂ। ਸੋ ਇਸੇ ਤਰ੍ਹਾਂ ਉਹ ਕਹਿੰਦਾ ਹੈ ਜਿਹੜਾ ਮੇਜਰ ਐਕਸਟੈਂਸ਼ਨ ਪਲਾਨ ਕੀਤਾ ਗਿਆ ਸੀਗਾ ਨਾ ਇੱਥੇ ਆਈਲੈਂਡ ਦੇ, ਕੀ ਸੀਗਾ ਇਹ ਵੈਸੇ, ਅਰਬਨ ਪਲੈਨਿੰਗ ਇਨ ਸਿੰਗਾਪੁਰ ਦੇ ਵਿੱਚ ਜਿਹੜੀ ਪਲੈਨਿੰਗ ਕੀਤੀ ਸੀ ਨਾ, ਮੇਜਰ ਐਕਸਟੈਂਸ਼ਨ ਜਿਹੜੀ ਸੀਗੀ ਪਲੈਨਡ ਕੀਤੀ ਸੀ ਅਰਾਊਂਡ ਮਰੀਨਾ ਬੇ, draws on example of other world sites, especially such as Sydney, San Francisco. San Francisco USA ਦੇ ਵਿੱਚ ਹੈ ਤੇ ਸਿਡਨੀ ਕਿੱਥੇ ਹੈ? ਸਰ ਆਸਟ੍ਰੇਲੀਆ ਦੇ ਵਿੱਚ ਕੋਸਟਲ ਏਰੀਆ, ਪਰ ਇੱਥੇ ਲਿਖਿਆ ਵਾਟਰ ਸਾਈਡ ਸੈਂਟਰਲ ਏਰੀਆ। ਵਾਟਰ ਸਾਈਡ ਕੋਸਟਲ ਏਰੀਆ ਹੀ ਹੁੰਦਾ ਹੈ, ਵਾਟਰ ਸਾਈਡ ਕੋਸਟਲ ਏਰੀਆ ਹੀ ਹੁੰਦਾ ਹੈ, ਕੋਸਟਲ ਏਰੀਆ ਹੁੰਦਾ ਹੈ। ਸੈਂਟਰਲ ਏਰੀਆ ਕਿਹੜਾ ਹੁੰਦਾ ਸਰ? ਵਾਟਰ ਸਾਈਡ ਸੈਂਟਰਲ ਏਰੀਆ। ਵਾਟਰ ਸਾਈਡ ਸੈਂਟਰਲ ਏਰੀਆ ਮੇਨ ਏਰੀਆ ਹੋ ਗਿਆ ਇਹ। ਵਾਟਰ ਸਾਈਡ ਸਿਡਨੀ ਜਿਹੜਾ ਹੈ ਨਾ ਇਹ ਕੋਨੇ 'ਚ ਹੀ ਹੈ। ਸੈਨ ਫਰਾਂਸਿਸਕੋ ਵੀ ਜਿਹੜਾ ਹੈ ਨਾ ਇਹ ਕੋਨੇ 'ਚ ਹੈ। ਮਤਲਬ ਕੋਨੇ ਮੇਰੇ ਕਹਿਣ ਦਾ ਮਤਲਬ ਸਮੁੰਦਰ ਨੂੰ ਲੱਗਦਾ ਇਹਦਾ ਇਲਾਕਾ, ਜਿੱਦਾਂ ਬੀਚ ਹੁੰਦੇ ਆ ਇੱਥੇ। ਹਾਂਜੀ। ਤੇ ਜਿਹੜਾ ਮੈਰੀਨਾ ਹੈ ਬੇਸਿਕਲੀ ਸਿੰਗਾਪੁਰ ਦੇ ਵਿੱਚ ਵੀ ਜਿਹੜੀ ਐਕਸਟੈਂਸ਼ਨ ਪਲਾਨ ਕੀਤੀ ਗਈ ਨਾ, ਇਹ ਮੇਜਰ ਐਕਸਟੈਂਸ਼ਨ ਪਲਾਨ ਅਰਾਊਂਡ ਮਰੀਨਾ ਬੇ, ਇਹ ਕਿਤੇ ਡਰਾ ਕੀਤੀ ਹੈ, ਡਰਾਜ਼ ਔਨ ਮਤਲਬ ਇਹ ਕਿਤੋਂ ਸਮਹਾਓ ਆਈ ਹੈ ਬਾਕੀ ਵਰਲਡ ਸਾਈਟਸ ਤੋਂ, ਜਿੱਦਾਂ ਕਿ ਸਿਡਨੀ ਹੋ ਗਿਆ, ਸੈਨ ਫਰਾਂਸਿਸਕੋ ਹੋ ਗਿਆ। ਸੋ ਬੇਸਿਕਲੀ ਇਹ ਆਨਸਰ ਕੀ ਬਣ ਜਾਂਦਾ ਹੈ? ਟਰੂ। ਇਹ ਥੋੜਾ ਟਿਪੀਕਲ ਸੀਗਾ। Plans have modeled new urban development on other coastal sites. ਉਹਨਾਂ ਨੇ ਮਾਡਲ ਦਾ ਮਤਲਬ ਕੀ ਹੁੰਦਾ ਹੈ ਕਿ ਮਾਡਲ ਉਹਨਾਂ ਨੇ ਯੂਜ਼ ਕੀਤਾ ਅਦਰ ਕੋਸਟਲ ਸਾਈਟਸ ਦੇ ਬੇਸ ਤੇ, ਜਿਹੜਾ ਮਾਡਲ ਸੀਗਾ ਉਹਨੂੰ ਯੂਜ਼ ਕੀਤਾ। ਬਿਲਕੁਲ ਉਹਨਾਂ ਨੇ ਸਿਡਨੀ ਤੇ ਫਰਾਂਸਿਸਕੋ ਦੇ ਵਿੱਚ ਉਹਨਾਂ ਤੋਂ ਜਿਹੜੇ ਵਰਲਡ ਸਿਟੀਜ਼ ਸੀਗੀਆਂ ਨਾ ਵਾਟਰ ਸਾਈਟਸ ਵਾਲੀਆਂ, ਉਹਨਾਂ ਤੋਂ ਹੀ ਮਰੀਨਾ ਬੇ ਨੂੰ ਉਹਨਾਂ ਨੇ ਬਣਾਇਆ। ਠੀਕ ਹੈ, ਬਿਊਟੀਫਿਕੇਸ਼ਨ ਵਾਲਾ ਹੋ ਗਿਆ ਸੀ। ਹੁਣ ਆਪਾਂ ਇੱਥੇ ਅੱਗੇ ਨਿਕਲਦੇ ਹਾਂ। ਗਵਰਨਮੈਂਟ ਨੇ ਨਵਾਂ ਲਾਅ ਇਲੈਕਟ ਕੀਤਾ ਤੇ ਸਿੰਗਾਪੁਰ ਲਈ ਡਿਫਿਕਲਟ ਸੀ ਕੰਪੀਟ ਕਰਨਾ। ਗਵਰਨਮੈਂਟ ਨੇ ਨਵਾਂ ਲਾਅ ਇਲੈਕਟ ਕੀਤਾ। ਲਾਅ ਲੱਭ ਲਓ।
ਬੰਦਨਾ ਤੁਹਾਨੂੰ ਬੰਦ ਕਰਨਾ ਪੈਣਾ ਆਪਣਾ ਉਹ ਮਾਈਕ। ਸਰ ਮੇਰੇ ਵੱਲੋਂ ਕੰਪੀਟੀਸ਼ਨ ਦੀ ਗੱਲ ਵੀ ਨਹੀਂ ਹੋਈ, ਲਾਅ ਦੀ ਗੱਲ ਵੀ ਨਹੀਂ ਹੋਈ। नॉट गिवन लगा दो सर। कुछ तो होएगा। तो मैं in conclusion, the economic development of Singapore has been very consciously centrally planned, बड़ी consciously सावधानी ਨਾਲ centrally planned की है, and the latest strategy is very clearly oriented to establish Singapore as a leading world city. ठीक है जी, लीडिंग वर्ल्ड सिटी बनानी है। इट इज़ वेल प्लेस्ड टू सक्सीड। इट इज़ वेल प्लेस्ड टू सक्सीड मतलब ये फॉर वैरायटी ऑफ रीजन से आराम ना सक्सीड करेगी बहुत सारे रीजनस करके। इट कैन ड्रॉ अपॉन इट्स हिस्टोरिकल रूट ऑन वर्ल्ड ट्रेडिंग सेंटर। हिस्टोरिकल रूट्स ਦੇ ਉੱਤੇ ਵੀ ਇਹ ਠੀਕ ਹੈ, ਮਤਲਬ ਉਹ ਪਹਿਲਾਂ ਤੋਂ ਹਿਸਟੋਰੀਕਲ ਰੂਟਸ ਉਹਦੇ ਹੈਗੇ ਆ ਕਿ ਉਹ ਪਹਿਲਾਂ ਹੀ ਟ੍ਰੇਡਿੰਗ ਸੈਂਟਰਸ ਹੀ ਹੁਣ ਵੀ ਰਹੇਗਾ। ਫਿਰ ਇਟ ਹੈਜ਼ ਇਨਵੈਸਟਡ ਹੈਵੀਲੀ ਔਨ ਟੈਲੀਕਮਿਊਨੀਕੇਸ਼ਨ, 에ਅਰ ਟਰਾਂਸਪੋਰਟ ਇਨਫਰਾਸਟ੍ਰਕਚਰ, ਵੈਲ ਲੋਕੇਟਡ ਐਸ ਅਦਰ ਏਸ਼ੀਅਨ ਇਕੋਨਮੀਜ਼ ਦੇ ਵਿੱਚ ਇਜ਼ ਡਿਵੈਲਪ ਸੇਫ ਐਂਡ ਕਲੀਨ ਇਨਵਾਇਰਨਮੈਂਟ ਐਂਡ ਯੂਟਿਲਾਈਜ਼ ਇੰਟਰਨੈਸ਼ਨਲ ਲੈਂਗੁਏਜ ਆਫ ਇੰਗਲਿਸ਼ ਯੂਜ਼ ਕਰਦੀ ਹੈ। ਦਿਸ ਲਾਈਨ ਹੈ ਜਿਹੜੀ, ਇਟ ਇਜ਼ ਵੈਲ ਪਲੇਸਡ ਟੂ ਸਕਸੀਡ ਫॉर ਅ ਵੈਰਾਈਟੀ ਆਫ ਰੀਜ਼ਨਸ। ਇਹਦਾ ਮਤਲਬ ਇਹਦੇ ਲਈ ਕੋਈ ਕੰਪੀਟੀਸ਼ਨ ਨਹੀਂ ਹੈ। ਇਟ ਵਿਲ ਫਾਈਂਡ ਡਿਫਿਕਲਟ ਟੂ ਕੰਪੀਟ। ਨਾ ਇਹ ਤਾਂ ਵਧੀਆ ਪਲੇਸ ਹੈ ਸਕਸੈਸ ਦੇ ਲਈ। ਸੋ ਇਹ ਕੀ ਹੋ ਗਿਆ ਫਿਰ ਫਾਲਸ, ਤੇ ਆ ਕੀ ਜਾਣਾ ਨॉट गिवन। ਮੈਨੂੰ ਦੱਸੋ ਕਿ ਇਹ ਕਲੀਅਰ ਹੋ ਰਿਹਾ ਕਿ ਨਹੀਂ। हेलो ਹੁਣ ਦੱਸੋ, ਮਾਈਕ ਕਰ ਲਓ ਔਨ। ਹਾਂਜੀ ਸਰ 26 26 Singapore will find it difficult to compete with the leading cities in other parts of the world. Singapore latest strategy is very clearly oriented to establish Singapore as a leading world city. ਤੁਸੀਂ ਮੈਨੂੰ ਆਹ ਲਾਈਨ ਦਾ ਮਤਲਬ ਦੱਸਣਾ ਕੀ ਹੈ। ਇਟ ਇਜ਼ ਵੈਲ ਪਲੇਸਡ ਟੂ ਸਕਸੀਡ ਫॉर ਅ ਵੈਰਾਈਟੀ ਆਫ ਰੀਜ਼ਨਸ। ਅੱਗੇ ਜੋ ਦਿੱਤਾ ਹੈ ਉਹ ਇਹਦੇ ਰੀਜ਼ਨਸ ਹੈ ਕਿ ਉਹ ਕਿਉਂ ਸਕਸੀਡ ਕਰੇਗੀ, ਵੈਲ ਪਲੇਸਡ ਕਿਉਂ ਹੈ ਸਕਸੀਡ ਕਰਨ ਲਈ। ਇਹਦਾ ਮੀਨਿੰਗ ਸਮਹਾਉ ਟਰਾਈ ਕਰੋ। ਸਾਰੇ ਇਹਦੇ ਬਹੁਤ ਸਾਰੇ ਰੀਜ਼ਨ, ਇਟ ਇਜ਼ ਵੈਲ ਬਹੁਤ ਸਾਰੇ ਰੀਜ਼ਨ ਹੈ ਇਸ ਕਰਕੇ ਈਜ਼ੀਲੀ, ਹਾਂਜੀ ਈਜ਼ੀਲੀ ਇਹ ਸਕਸੀਡ ਕਰ ਜਾਏਗੀ। ਇਟ ਵੈਸੇ ਦਿਸ ਹੀ ਇਜ਼ ਵੈਲ ਪਲੇਸਡ ਟੂ ਸਕਸੀਡ ਮਤਲਬ ਇਹਦੇ ਸਕਸੈਸ 'ਚ ਕੋਈ ਬਾਧਾ ਨਹੀਂ ਆਏਗੀ, ਕੋਈ ਰੁਕਾਵਟ ਹੀ ਨਹੀਂ ਆਏਗੀ। ਹੀ ਇਜ਼ ਵੈਲ ਪਲੇਸਡ ਟੂ ਸਕਸੀਡ ਮਤਲਬ ਆਰਾਮ ਨਾਲ ਜਿੱਤ ਜਾਏਗਾ ਇਹ। ਐਮ ਆਈ ਕਲੀਅਰ? ਹਾਂਜੀ ਸਰ। ਠੀਕ ਹੈ, ਸੋ ਨੈਕਸਟ ਫਿਰ ਆਪਾਂ ਹੁਣ ਗੱਲ ਕਰਾਂਗੇ। ਆਈ ਹੋਪ ਆ ਤੁਹਾਨੂੰ ਕਲੀਅਰ ਹੋਇਆ। ਸਰ ਇੱਕ ਲਾਈਨ ਦੱਸਿਓ। ਹਾਂਜੀ ਤੇ ਜਿਹੜੀ ਤੁਸੀਂ ਅੱਜ ਟਾਸਕ 1 ਦੇ ਵਿੱਚ ਨਹੀਂ ਲਿਖਵਾਈ ਸੀਗੀ, ਟਾਸਕ ਸੀ ਕਿ ਅਗਾ ਹਾਂਜੀ ਮਤਲਬ ਹੈਡ ਵਗੈਰਾ ਯੂਜ਼ ਕਰਕੇ ਕੋਈ ਲਾਈਨ ਬਣਾਣੀ ਆ। ਹਾਂਜੀ ਪਰਫੈਕਟ। ਉਹ ਮੈਂ ਇਹ ਪੁੱਛਣਾ ਸੀ ਜਿੱਦਾਂ ਉਹਦੇ ਹੈਡ ਦੇ ਨਾਲ ਬਿਨ ਵੀ ਯੂਜ਼ ਹੋਣਾ। ਦਿਸ ਵੈਲਿਊ ਹੈਡ ਬਿਨ ਇਨਕਰੀਜ਼ਡ। ਨੋ ਨਹੀਂ ਹੈਡ ਇਨਕਰੀਜ਼ਡ ਆਣਾ। ਹਾਂਜੀ ਉਹ ਐਕਟਿਵ ਪੈਸਿਵ ਤੇ ਡਿਪੈਂਡ ਕਰਦਾ, ਬਟ ਮੋਸਟ ਲਾਈਕਲੀ ਤੁਸੀਂ ਨੂੰ ਇਦਾਂ ਲਿਖੋਗੇ ਦਿਸ ਵੈਲਿਊ had increased to let's suppose 80% by याद रखना ਤੇ टाइम ਕਿਹਨਾਂ ਦੱਸਣਾ ਹੈ by 2005 जो भी समय है ਉੱਥੇ ਆ ਜਾਏਗਾ by ਜਾਂ till ਜਾਂ by याद रखना है। ਇਹਨਾਂ ਦੋਨੋਂ ਚੋਂ ਇੱਕ ਵਰਡ ਹੋਣਾ ਚਾਹੀਦਾ ਹੈ, in ਨਹੀਂ ਹੋਣਾ ਚਾਹੀਦਾ। ਵੈਲਿਊ ਹੈਡ ਓਕੇ ਜਿੱਦਾਂ ਹੈਡ ਇਨਕਰੀਜ਼ਡ ਹੁੰਦਾ ਕਿ ਇਨਕਰੀਜ਼ ਹੋ ਚੁੱਕੀ ਆ ਹਨਾ। ਹਾਂਜੀ ਵੈਲਿਊ ਇਹ ਜਿਹੜੀ ਵੈਲਿਊ ਹੈ ਵੱਧ ਚੁੱਕੀ ਸੀ 80% ਤੱਕ 2005 ਹੈਡ ਬਿਨ ਇਨਕਰੀਜ਼ ਕਰਦੇ ਆ ਤੇ ਫਿਰ ਮਤਲਬ ਵਧਾਈ ਗਈ ਹੈ ਨਾ ਵੈਲਿਊ। ਹਾਂ ਫਿਰ ਵੈਲਿਊ ਨੂੰ ਵਧਾਇਆ ਗਿਆ ਸੀ, ਪੈਸਿਵ ਸੈਂਟੈਂਸ ਹੋ ਜਾਏਗਾ। ਫਿਰ ਆਪ ਨਹੀਂ ਵਧੀ, ਇਹਨੂੰ ਵਧਾਇਆ ਗਿਆ। ਜਿੱਦਾਂ ਫॉर एग्जांपल ਇਹ ਵੀ ਇਹ ਡਿਪੈਂਡ ਕਰਦਾ, ਜੇ ਮੈਂ ਕਹਾਂ ਦਿਸ ਚੇਅਰ ਬ੍ਰੋਕ, ਇਹਦਾ ਮਤਲਬ ਹੈ ਚੇਅਰ ਟੁੱਟ ਗਈ। ਸੈਕੰਡ ਫਾਰਮ ਆਫ ਦੀ ਵਰਬ ਹੈ ਬ੍ਰੋਕ। ਜੇ ਮੈਂ ਕਹਾਂ ਦਿਸ ਚੇਅਰ ਵਾਸ ਬ੍ਰੋਕਨ, ਸੋ ਇਹਦਾ ਮਤਲਬ ਚੇਅਰ ਨੂੰ ਤੋੜਿਆ ਗਿਆ ਸੀ। ਹਾਂਜੀ ਠੀਕ ਹੈ, ਚਲੋ ਫਿਰ
ਲੈਕਚਰ ਆਫ ਕਰੀਏ। ਇੱਕ ਹੋਰ ਦੱਸਿਓ ਜਿੱਦਾਂ ਹਾਂਜੀ ਸਰ ਇਟ ਵੁੱਡ ਡਿਫਿਕਲਟ ਦਾ ਮਤਲਬ ਕੀ ਹੈ? ਇਟ ਵੁੱਡ ਡਿਫਿਕਲਟ, ਇਟ ਵੁੱਡ ਬੀ ਡਿਫਿਕਲਟ, ਇਹਦਾ ਵੀ ਦੱਸਿਓ। ਇਟ ਵੁੱਡ ਡਿਫਿਕਲਟ ਪੋਸੀਬਲੀ ਹੈ ਨਹੀਂ। ਇਟ ਡਿਫਿਕਲਟ ਹੁੰਦਾ ਕਿ ਇਟ ਇਜ਼ ਡਿਫਿਕਲਟ ਓਕੇ ਹੁੰਦਾ? ਇਟ ਡਿਫਿਕਲਟ ਹੁੰਦਾ ਕਿ ਇਟ ਇਜ਼ ਡਿਫਿਕਲਟ ਹੁੰਦਾ? ਇਟ ਇਜ਼ ਇਟ ਇਜ਼ ਡਿਫਿਕਲਟ ਹੁੰਦਾ ਹੈ ਨਾ। ਤੇ ਜੇ ਪਾਸਟ ਹੋਏਗਾ ਤਾਂ, ਜੇ ਪਾਸਟ ਹੋਏਗਾ ਸੈਂਟੈਂਸ ਤਾਂ ਆਪਾਂ ਕਵਾਂਗੇ ਇਟ ਵਾਜ਼ ਡਿਫਿਕਲਟ, ਹਨਾ। ਤੇ ਜੇ ਫਿਊਚਰ ਹੋਏਗਾ ਤਾਂ ਕੀ ਹਾਂਜੀ। ਕਵਾਂਗੇ? It would be. It would be difficult. ਵੁੱਡ It ਨਹੀਂ, will ਵਿਲ। be. ਉਹ ਤਾਂ ਵੁੱਡ Will. ਇਟ ਵਿਲ ਹਾਂਜੀ ਵਿਲ ਬੀ ਹਾਂਜੀ will ਆਣਾ। ਡਿਫਿਕਲਟ। ਠੀਕ ਹੈ। ਤੇ ਜੇ ਤੁਸੀਂ ਕਹਿਣਾ ਸੀ ਕਿ ਅੱਛਾ ਇਹ ਮੇਰੇ ਲਈ ਔਖਾ ਹੁੰਦਾ ਤੇ ਇਟ ਵੁੱਡ ਬੀ ਡਿਫਿਕਲਟ, ਸੋ ਪਾਸਟ ਦੇ ਵਿੱਚ ਵੁੱਡ ਆ ਸਕਦਾ, ਹਾਲਾਂਕਿ ਪ੍ਰੈਜ਼ੈਂਟ ਚ ਵੀ ਤੁਸੀਂ ਯੂਜ਼ ਕਰ ਹਾਂਜੀ ਸਕਦੇ ਹੋ, ਬਟ ਮੋਸਟ ਲਾਈਕਲੀ ਤੁਸੀਂ ਕਹੋਗੇ ਕਿ ਠੀਕ ਹੈ। ਪਾਸਟ ਦੇ ਵਿੱਚ ਇਹ ਡਿਫਿਕਲਟ ਹੁੰਦਾ, ਮਤਲਬ ਇਹ ਡਿਫਿਕਲਟ ਸੀ ਮੇਰੇ ਲਈ, ਇਟ ਵੁੱਡ ਬੀ ਡਿਫਿਕਲਟ। ਓਕੇ ਸਰ, ਥੈਂਕ ਯੂ। ਠੀਕ ਹੈ। ਇਟ ਵਾਜ਼ ਡਿਫਿਕਲਟ ਇਹ ਪਾਸਟ ਹੈ। ਇਟ ਵੁੱਡ ਬੀ ਮਤਲਬ ਉਦੋਂ ਉਹਨੇ ਹਲੇ ਕੀਤਾ ਨਹੀਂ, ਹਲੇ ਕਰਨਾ ਹੈ। ਮਤਲਬ ਜੇ ਮੈਂ ਕਹਾਂ ਇਟ ਵੁੱਡ ਬੀ ਡਿਫਿਕਲਟ, ਮਤਲਬ ਇਹ ਮੇਰੇ ਲਈ ਡਿਫਿਕਲਟ ਹੁੰਦਾ। ਮਤਲਬ ਪਾਸਟ ਦੇ ਵਿੱਚ ਮੈਂ ਕਹਿ ਰਿਹਾ ਕਿ ਫਿਊਚਰ 'ਚ ਮੇਰੇ ਲਈ ਡਿਫਿਕਲਟ, ਮਤਲਬ ਪਾਸਟ ਜਿੱਦਾਂ ਮੈਂ ਹੁਣ ਕਹਾਂ, ਜੇ ਤੂੰ ਕੋਈ ਮੈਨੂੰ ਕਹੇ ਕਿ ਆਹ ਕੰਮ ਕਰਨਾ, ਮੈਂ ਕਹੂੰਗਾ ਇਟ ਵਿਲ ਬੀ ਡਿਫਿਕਲਟ ਫॉर ਮੀ, ਹਨਾ। ਇਸੇ ਤਰ੍ਹਾਂ ਲੈਟਸ ਸਪੋਜ਼ ਮੈਨੂੰ 5-6 ਦਿਨ ਪਹਿਲਾਂ ਕਿਸੇ ਨੇ ਪੁੱਛਿਆ ਸੀ ਤਾਂ ਮੈਂ ਹੁਣ ਦੱਸ ਰਿਹਾ, ਅੱਛਾ ਮੈਂ ਉਦੋਂ ਪਤਾ ਕੀ ਕਿਹਾ ਸੀ? ਇਟ ਵੁੱਡ ਬੀ ਡਿਫਿਕਲਟ। ਸਮਝ ਰਹੇ ਹੋ? ਯੈਸ ਸਰ। ਠੀਕ ਹੈ। ਅੱਜ ਮੈਂ ਇਹ ਕਹਿ ਰਿਹਾ ਕਿ ਉਸ ਦਿਨ ਮੈਂ ਉਹਨੂੰ ਜਵਾਬ ਪਤਾ ਕੀ ਦਿੱਤਾ ਸੀ? ਇਟ ਵਿਲ ਬੀ ਡਿਫਿਕਲਟ, ਹਨਾ। ਬਟ ਮੈਂ ਉਦੋਂ ਆਪਣੀ ਜਦੋਂ ਹੁਣ ਦੁਬਾਰਾ ਉਹਨੂੰ ਕਹੂੰਗਾ ਤਾਂ ਮੈਂ ਵਿਲ ਨਹੀਂ ਕਹੂੰਗਾ, ਮੈਂ ਕਹੂੰਗਾ ਇਟ ਵੁੱਡ ਬੀ ਡਿਫਿਕਲਟ। ਮੈਂ ਉਹਨੂੰ ਕਿਹਾ ਸੀ ਇਟ ਵੁੱਡ ਬੀ ਡਿਫਿਕਲਟ, ਮੈਂ ਉਹਨੂੰ ਕਿਹਾ ਸੀ ਕਿ ਇਟ ਵੁੱਡ ਬੀ ਡਿਫਿਕਲਟ। ਸੋ ਵੁੱਡ ਬੀ ਇਸ ਕਰਕੇ ਆਣਾ ਹੈ ਕਿਉਂਕਿ ਡਿਫਿਕਲਟ ਉਦੋਂ ਹੋਣਾ। ਇਟ ਵਿਲ ਡਿਫਿਕਲਟ ਹੁੰਦਾ ਹੀ ਨਹੀਂ ਹੈ, ਵਰਬ ਹੀ ਸਾਡੀ ਇੱਥੇ ਆ ਰਹੀ ਨਾ, ਬੀ। ਇਟ ਵਿਲ ਬੀ ਡਿਫਿਕਲਟ, ਹਾਂਜੀ ਹਾਂਜੀ ਹਾਂਜੀ। ਮੋਡਲ ਆ ਗਈ ਇਸ ਵਿਲ, ਠੀਕ ਹੈ। ਜਾਂ ਹੈਲਪਿੰਗ ਵਰਬ ਤੁਸੀਂ ਇਹਨੂੰ ਕਹਿ ਸਕਦੇ ਹੋ, ਆਕਸਿਲਰੀ ਹੈ, ਠੀਕ ਹੈ। ਤੇ ਫਿਰ ਹਾਂਜੀ ਠੀਕ ਹੈ ਸਰ। ਬੀ ਮੇਨ ਵਰਬ ਆ ਗਈ, ਓਕੇ ਠੀਕ ਹੈ। ਸਰ। ਹੋਰ ਪੁੱਛੋ ਕੁਝ। ਬਸ ਸਰ, ਗੁੱਡ ਈਵਨਿੰਗ। ਠੀਕ ਹੈ ਠੀਕ ਹੈ, ਓਕੇ, ਗੁੱਡ ਈਵਨਿੰਗ। ਬਸ ਸਰ, ਥੈਂਕ ਯੂ। ਓਕੇ, ਗੁੱਡ ਈਵਨਿੰਗ। Good evening. ਗੁੱਡ ਈਵਨਿੰਗ ਸਰ। ਗੁੱਡ ਈਵਨਿੰਗ ਸਰ। ਗੁੱਡ ਈਵਨਿੰਗ। ਕਿੰਨੀ ਗੁੱਡ ਈਵਨਿੰਗ ਵੰਡਤੀ ਸਾਰਿਆਂ ਨੇ।